सच्चाई आ। अज जो मोदी की सरकार साढ़े ते हमला करती आ, वह सानू कारपोरेटा के अधीन करती पई आ। जे असी कारपोरेटा आ आना कि आ ही गए हाँ, जे अही अज ना जागे तो सानू साड़ी आने वाली पीढ़ी तो असी केवल तो केवल घसियारे बन के उन्होंने दिहाड़ीदार बन के ही रह जावे। ओही इतिहास दोबारा फिर ये सरकार साढ़े नाल रच रही ने। उदों के जकरिया खान तो हुण दे जकरिया खान में कोई फर्क नहीं, असी आजाद नहीं हाँ, क्योंकि सानू अज भी वो चीज़ा जिहड़ियां साडियां सानू चाहीदी सी उह नहीं मिल रही। आ चल रही जो सब दे सामने है जी, यह कोई नहीं उन्हां दा जिहड़ा लखां रुपए का किन्ने लख करोड़ का लोन चुटकी च माफ हो जाता कोपरेट घराने का, तो यह तो छोटे छोटे लोन है। जवानी का भी घाण कर रहे तो किसानी का भी घाण कर रहे। एक पासे इन्हां लोकां नूं अन्नदाते का खिताब दिता जा रहा, तो दूजे पासे साढ़े 7 साल 6 साल तो बच्चे 70 साल तक के बजुर्ग इस घोल में डटे। दिल्ली बॉर्डर के उत्ते पता नहीं इतने भी ना ला दिया हो, कह रहा एक यह जहा यंत्र लाया जिहड़ा कि समुद्र च चलता है, सायरन होंदा इन्नी कु आवाज करता कि कन्न बोले हो जाने हैं, कई बीमारियां लाया परदे पड़ जाने, वह कहते 4 किलोमीटर खिड़के शीशे टुट जाने जिस टाइम वह बजना है। यह क्या चीज़ा अपने लोगों से यूज होनी है, पंजाब नूं ही जी अपने MSP चाहिए है, राजस्थान नूं ते होर नूं नहीं चाहिए, सारे देश नूं चाहिए है, परंतु सरकार यह कह रही है भी कल्ली पंजाब मंग रही है। राजस्थान तो है, राजस्थान तो जी हनुमानगढ़ डिस्ट्रिक्ट साढ़े भी उत्थे BJP सरकार आई धक्का कर रही है, सानूं निकल नहीं दे रही, असी उत्थों चोरी छुपे पतली बैरियल तो होकर इधर की 500 किलोमीटर घूम के आए हैं। आउण क्यों नहीं दिंदे हो, कारण की नहीं जाना? अकाल चैनल वेख रहे हो तुसीं ते मैं तजेंद्र सिंह शंभू बार्डर ते हां असीं। शंभू बार्डर के उत्ते लगभग सारे पास दीआं तस्वीरां तुहानूं थोड़ी देर च सांझियां करांगे, क्योंकि जिहड़ी पहली तस्वीर जिहड़ी इस समय तुहानूं दिखाउण जा रहे हां शंभू बार्डर ते लगातार तुहानूं तस्वीरां दिखाणियां, पर अज दी जिहड़ी मेरे उपर बिल्कुल असीं लास्ट दे उत्ते हां, ते इस तों बाद अगले पासे हरियाणे की फौज लगी हुई आ ते निशान साहब झूर लिया। निशान साहब जदों ब्यास तों चले सी जां वख वख कापरे चले सी ना, ते तकरीबन यार की इस वार हर एक ट्राली के उत्ते निशान साहब झूलिया, ते जदों किसान आगू साहिबान नाल गलबात करदे सी ना ते ओह कहिंदे सी कि साडी अगवाई ही निशान साहब कर रिहा वा, किसानी झंडा नाल चलदा साडा। उधर जे आपां अकाल तख्त साहब की गल करिए, अकाल तख्त साहब ते अरदास बेनती हुई सी, फतेहगढ़ साहब अरदास बेनती हुई, ते इक वखरा जिहा नज़ारा इत्थे तुसीं वेख सकदे हो, सामने बोर्ड आ राजपुरे दा, बनूर दा, चंडीगढ़ दा, उहदे उत्ते वी निशान साहब झूलण डिया। तो ये वो लोकेशन है जिते दीप सिद्धू वालों स्टेज लगाई होंगी सी, अमन कहूँगा वह भी तस्वीर दिखा दौ जिते इस टाइम संगत फिर रही हैं, तो आए लोकेशन के उत्ते निशान साहब झूल दी तस्वीर तुम वेख रहे हो। तो इतने दीप की स्टेज होंगी सी जो 2020 का संघर्ष शुरुआत हुई सी, इतों दीप मोहरी भूमिका निभा वा, नौजवान पीढ़ी अगले पास जाती है तो दिल्ली के बॉर्डर से जा बैठते हैं, पर इस बार केंद्र भी लगता कि शहरता कितने ना कि, क्योंकि पहले ही मीटिंग का दौर चालू हो जाए, चंडे आने के मीटिंग करनिया लगता कोई ना कोई शुभ संकेत सी ते है भी आ, क्योंकि रात जी मीटिंग हुई आ उधरले पासे CM भगवंत मान भी कहें कि लगभग जी गलबात हुई आ पॉजिटिव सी, किसान भी कहें किसान आगू साहबान भी कहें कि गलबात चल रही है, तो असं आप मीटिंग कर रहे हूँ, तो मीटिंग तो बाद एक पासे किसान आगू साहबान दीटिंग वा तो एक पासे सरकार के तंत्र वालों मीटिंग कीती जा रही, दोवें मीटिंग का नतीजा की निकलूगा कल तक तस्वीर साफ हो जाएगी, क्योंकि 21 तरीक न फिर किसान आगुआ ने अगले पास जाने का ऐलान करता कि जे 21 तरीक न 11 बजे तक कोई नहीं हल हों तो असं जो बॉर्डर तुम वेख रहे हो जी तस्वीर तुम अमन दिखा रहा इस टाइम के उत्ते ये तो अगे वधन की कोशिश की जाऊगी। तो एक गल होर भी उन्होंने आगुआ ने कही कि असी रस्ता चाहते हैं कि रस्ता खोल दिता जाए, असी प्रोटेस्ट कर रहे हैं तो प्रोटेस्ट असी शांतिपूर्वक चल लिया साडा, तो अगे वधन वास्ते सानू ये रस्ता खोल देना चाहिए वा, क्योंकि असी 11 बजे 21 तरीक नू अगे वधांगे तो रस्ता खुल जाना चाहिए वा, प्रोटेस्ट करने वास्ते रोकां नहीं लगनियां चाहीदियां। साफ हो गई है तुहाडे सामने तस्वीर, क्योंकि नौजवान तकरीबन ही बहुत पिछे आ, एक रस्ता लाया होया तुसीं जिहड़ी आपां दिखाई सी तुहानू उत्थे खनौरी दी तस्वीर, खनौरी दे विच इस तरह अपने वाले पासे एक रस्सा बद्धा होया सी, तार लाई हुई सी कि अगे कोई ना वधे, नौजवान आउंदे आ इस लोकेशन तों आण के ते वापस हो जांदे आ, पिछे स्टेज चल रही आ ते इत्थों जाके वापसी कीती जांदी आ। ते इधरले पासे जे आपां गल करिए तकरीबन जे आपां 1 किले तों वध दा सफर कह सकदे आ, 200 मीटर जां 300 मीटर दूर फौज है इधरले पासे, प्रशासन आ
हरियाणा प्रशासन आ फौज लगी हुई है जिहड़ी वाटर कैनन दियां गड्डियां जां बाकी ताम चाम जो भी हुकूमत वल्लों कीता गया वह सारा कुछ इस पासे तस्वीरां तुहानूं दिखा रहे हां। तो इधरले पासे की जिहड़ी तस्वीर आ इधरले पासे किसान आगू साहिबान वल्लों कहा गया कि इत्थों अगे नहीं वधना जिन्ना चिर साडी अजे मीटिंगां दा दौर चल रहा तो उन्ना चिर असीं शुहिरद हां कि कितें ना कितें साडा जिहड़ा गलबात दा दौर चल रहा तो कोई ना कोई मसले का हल निकलूगा। तो उन्ना चिर 21 तरीक के 11 बजे तक इस लाइन तो क्रॉस नहीं करना। दोवें पासे की गल करिए तो मसला हल होण किनारे ही आ 50-50 गल लगती आ आसवां तो दोवें ही आ। केंद्र सरकार भी चाहती है कि मसला हल हो जाए क्योंकि 2024 की इलैक्शन आ इलैक्शन तो पहलों मसला हल हो जाए तो वधिया गल आ। चोण जाबते की भी गल हो रही है कि शायद जे चोण जाबता लग जाता तो किसान आगू कहिंदे जे लग भी जाऊगा बलदेव सिंह सिरसा ने गल की सी डल्लेवाल साहब ने भी गल की सी कहिंदे फिर भी बैठे ही असीं ये मोर्चा लगातार चलूगा क्योंकि 2024 इलैक्शन एक पासे तो दूजे पासे किसानी संघर्ष किसानी अंदोलन दूसरा घोल स्टार्ट होया 2020 तो स्टार्ट होया 13 महीने का सफर तो 2021 समाप्ति होंगी गुरु नानक देव जी का गुरपुरब आउंदा तो उन्होंने दिनों के उस दिन सवेरे प्रधानमंत्री नरेंद्र मोदी जी ऐलान कर देंगे कि 3 कानून असी वापस लेने कुछ गलतियां हुई सी तो जो कुछ होया वर्तारा तो उस बाद किसानी संघर्ष जो चल रहा दिल्ली के बॉर्डर से उन्हें वापसी की तो वापसी होने तो बाद जिन्हें कहा कि असं पोस्टपोन करते हैं असं पेंडिंग रखते हैं मंगा साड़ियाँ नहीं मानते तो अं फिर वापसी करा। अज बेशक किसान आगू भी धड़े च वंडे गए आ एक पासे गैर राजनीतिक एक पासे राजनीतिक इतने गैर राजनीतिक बैठे आ सरवण सिंह पंधेर की जथेबंदी किसान मजदूर संघर्ष कमेटी बैठी आ उन्होंने काफ़ी जथेबंदियां ने इस टाइम के उत्ते नाल आने का होका जरूर देता वा पर जे पिछलियां रह गई जथेबंदी की जो गल करिए आपां उन्हां वल्लों में जिहड़े पासे हरियाणा पासे की गल करते हैं तो गुरनाम सिंह चडूनी ने भी कहता कि जे ये जबर ढाया तो फिर असीं अगले पासे वधांगे तो पिछे बैकते रहिंदियां जथेबंदियां कहिंदियां कि असीं 21-22 ते 20 नूं जिहड़े कि लीडर साहिबान आ जिहड़े बीजेपी के लीडर साहिबान उहनां दा घराओ करांगे। एक पासे शंभू बैठे होण ते एक पासे खनौरी च बैठे होण ते दूजे पासे घर रोकण दीआं गल्लां हो रहीआं कितों कु जायज़ आ यह तो हुण इन्हां लोकां नूं पता होगा जो लोग जिहड़े लीडर साहिबान आ किसान आगू एक पासे लोग जिहड़े आ इह ते आप बुहारे उत्थे आण के बैठे हैगे आ पर दूजे पासे एक ताकत तुसीं झोक के उत्थे बैठ जाणा वा इस ताकत दे विच जे वड़दे ते हो सकदा सी ताकत नूं बल मिलदा पर चलो जो विचार उन्हां दे सी उन्हां दे नाल आ एक पासे गैर राजनीतिक ते एक पासे राजनीतिक दो पाड़े पै चुके आ। पर उधरले पासे वी कहा जा रहा कि राजनीतिक वी जिहड़े हैगे आ वह भी हुण गैर राजनीतिक हो गया कहिंदे कि असीं वी इलैक्शन नहीं लड़नी। निशान साहब दीआं तस्वीरां तुसीं वेख रहे हो निशान साहब चार छपेरे झूलन डे आ इधरले पासे किसान आगू साहिबान आ कुछ बजुर्ग बाबे भी साडे नाल गलबात करदे होर बाबा जी ठीक हो चढ़दी कला जी। सर जी मैं सोहन सिंह जथेबंदी सकत्तर पंजाब किसान पंजाब मजदूर किसान संघर्ष कमेटी पंजाब शहर जो थोड़ा जो मैं तुहानूं लगा जोन शहीद बीबी सुंदरी जिला गुरदासपुर। हाँ जी सर जी पहली शहीदी भी गुरदासपुर तो ज्ञान सिंह की हुई क्या? हाँ जी ज्ञान सिंह की हुई है जी पहली शहीदी ज्ञान सिंह की हुई है जी ये गुरदासपुर नूं माण है जी शहीदा लई। हाँ जी किवें वेखदे हो 13 तरीक तो जो कुछ इत्थे होया जो हो रहा सर जी बेनती ये आ असीं जुल्म दे खिलाफ लड़न आए हाँ इन्हां सरकारां ने साडे उत्ते बहुत जुल्म कीता है 47 तों लै के अज तक असीं अपने आप नूं सुतंत्र सुरक्षित नहीं समझदे असीं गुलाम हैं। अज सरकार दा सरकार कोई भी आई आ आपां उहनूं उह साडे राखे नहीं उन्होंने साडे ते जुल्म कीता ते इह जुल्म दे खिलाफ असीं डट के अज आए अज लड़ाई हैगी आ इंसानियत दी साडियां फसलां ते नस्लां दी क्योंकि इन्हां ने इन्हां सरकारां ने समें समें ना तां रुजगार दे ना तो रुजगार के मौके पैदा किए तो ना ही इतने किसी को रुजगार दिता साड़ी सिक्ख्या साढ़े तो खोली साड़ी पंजाबी साढ़े तो खोली साड़ा सभ्याचार साढ़े तो खोलिया तो हुण साड़िया नस्लों भी साढ़े तो खोलिया गई चिट्टे नाल साडे नौजवान अजिहा बर्बाद किया कि वह कदे भी उठ नहीं सकता जे असीं वेखिए नज़र मार के इतों तक कि आपां तां गांह नस्लों भी पैदा नहीं कर सकते यार ये सच्चाई आ। अज जो मोदी की सरकार साढ़े ते हमला करती आ वह सानू कारपोरेटा के अधीन करती पई आ जे असी कारपोरेटा आ आना कि आ ही गए हाँ जे अही अज ना जागे तो सानू साड़ी आने वाली पीढ़ी तो असी केवल तो केवल घसियारे बन के उन्होंने दिहाड़ीदार बन के ही रह जावे। जी कि उम्र जी थोड़ी मेरी उम्र 80 साल है जी
ਕਿ ਸਾਰੀ ਉਮਰ ਸੰਘਰਸ਼ਾਂ 'ਚ ਲੰਘੀ ਹੈ? ਸਾਰੀ ਉਮਰ ਪਹਿਲਾਂ ਮੈਂ ਅਧਿਆਪਕ ਮੈਂ ਅਧਿਆਪਕ ਹੈ। ਮੈਂ 3-4 ਰਿਟਾਇਰ ਹੋਇਆ ਮੈਂ। ਅੱਜ ਮੈਂ ਆਪਣੇ ਦੁੱਖ ਨੂੰ ਵੇਖਦਾ ਹੋਇਆ ਆਪਣੇ ਨਸਲ ਨੂੰ ਨਾਲ ਚੱਲੇ ਹਾਂ ਅਤੇ ਪੂਰੇ ਜ਼ੋਰ ਸ਼ੋਰ ਨਾਲ ਚੱਲੇ ਹਾਂ। ਕਿਸਾਨ ਪੜ੍ਹਿਆ ਲਿਖਿਆ ਨਹੀਂ ਗਾ, ਪਰ ਇਹ ਅਧਿਆਪਕ ਕਿਸਾਨ ਵੀ ਆਣ ਕੇ ਖਲੋਤਾ ਹੈਗਾ। ਕੌਣ ਕਹਿੰਦਾ ਨਹੀਂ ਪੜ੍ਹਿਆ ਲਿਖਿਆ? ਸਾਡੇ ਬਹੁਤ ਸਾਰੇ ਅਧਿਆਪਕ, ਬਹੁਤ ਸਾਰੇ ਆਪਣੇ ਵਕੀਲ ਅਤੇ ਹੋਰ ਸਾਰੇ ਜਿਹੜੇ ਵੀ ਆਪਣੇ, ਸੁਣ ਲਓ ਤੁਸੀਂ, ਸਾਰੇ ਵਿੱਚ ਇਹਦੇ ਕੁਦੇ ਹੋਏ ਆ ਜੀ। ਬਿਲਕੁਲ, ਕਿਸਾਨ ਇੱਕ ਵਿਗਿਆਨੀ ਵੀ ਆ, ਕਿਉਂਕਿ ਵਿਗਿਆਨ ਦੀ ਕਾਢ ਕੱਢਣ ਵਾਲੇ ਕੇਵਲ ਵਿਗਿਆਨੀ ਨਹੀਂ ਹੁੰਦੇ, ਇਹ ਵੀ ਇੱਕ ਵੱਡਾ ਵਿਗਿਆਨੀ ਆ। ਕਿਸਾਨ ਫਸਲ ਨੂੰ ਬੀਜਣ ਤੋਂ ਲੈ ਕੇ ਉਗਾਉਣ ਤੋਂ ਲੈ ਕੇ ਅਤੇ ਹਰ ਇੱਕ ਦਾ ਢਿੱਡ ਭਰਨ ਤੱਕ ਦਾ ਇਹ ਵਿਗਿਆਨੀ ਕੰਮ ਕਰਦਾ, ਕਿਉਂਕਿ ਇੱਕ ਇੱਕ ਦਾਣਾ ਜਿਹੜਾ ਜ਼ਮੀਨ ਦੇ ਵਿੱਚ ਉਹਨੂੰ ਬਸ ਪੈਦਾਵਾਰ ਕਰਨੀ, ਪੈਦਾਵਾਰ ਕਰਨ ਤੋਂ ਬਾਅਦ ਵਿੱਚ ਵੱਡੀ ਕਣਕ ਜਾਂ ਝੋਨੇ ਦੀ ਫਸਲ ਨੂੰ ਬੀਜਣਾ, ਉਹ ਭਾਵੇਂ ਮੱਕੀ ਹੋਵੇ, ਕਪਾਹ ਹੋਵੇ, ਕਿੰਨੀਆਂ ਫਸਲਾਂ ਵਾ, ਗੰਨਾ ਹੋਵੇ। ਹੁਣ ਵੇਖ ਰਹੇ ਸੀ ਅਸੀਂ ਕਿ ਪਿੱਛੇ ਜਿਹੜੇ ਲੰਗਰ ਭੰਡਾਰੇ ਚੱਲ ਰਹੇ ਆ, ਅਤੇ ਇੱਕ ਵੱਖਰੀ ਤਸਵੀਰ ਸੀ ਉੱਥੇ ਕਿ ਬਹੁਤ ਜ਼ਿਆਦਾ ਆਪਾਂ ਟਰਾਲੀਆਂ ਦੀ ਭਰਮਾਰ ਆ, ਉੱਥੇ ਹਰ ਇੱਕ ਟਰਾਲੀ ਦੇ ਵਿੱਚ ਲੰਗਰ ਪ੍ਰਸ਼ਾਦਾ ਚੱਲ ਰਿਹਾ, ਲੱਸੀ ਚੱਲ ਰਹੀ ਆ, ਅਤੇ ਇੱਕ ਟਰਾਲੀ ਗੰਨੇ ਦੀ ਲੱਦੀ ਹੋਈ ਆਈ ਸੀ, ਅਤੇ ਤਕਰੀਬਨ ਉੱਥੋਂ ਸਵੇਰ ਦਾ ਜਿਹੜਾ ਕਿ ਰੋਹ ਦਾ ਲੰਗਰ ਵੀ ਚੱਲ ਰਿਹਾ ਵਾ। ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਵਾ। ਸ਼ੰਭੂ ਬਾਰਡਰ ਦੇ ਬਾਬਾ ਜੀ ਨੇ ਕਿਹਾ ਕਿ ਕੌਣ ਕਹਿੰਦਾ ਕਿਸਾਨ ਪੜ੍ਹਿਆ ਲਿਖਿਆ ਨਹੀਂ ਗਾ? ਅਸੀਂ ਕਹਿੰਦੇ ਕਿ ਪੜ੍ਹ ਲਿਖ ਕੇ ਉਹ ਤੋਂ ਬਾਅਦ ਨੌਕਰੀਆਂ ਕੀਤੀਆਂ, ਅੱਜ ਰਿਟਾਇਰ ਹੋਏ ਆ, ਪਰ ਜਿਹੜਾ ਦੁੱਖ ਸੀ, ਦਰਦ ਸੀ, ਉਹ ਵੇਖ ਕੇ ਅੱਜ ਫਿਰ ਇਸ ਮੋਰਚੇ ਦੇ ਵਿੱਚ ਆਉਣਾ ਪਿਆ ਵਾ। ਸਾਡੇ ਨਾਲ ਇੱਕ ਛੋਟਾ ਜਿਹਾ ਬੇਟਾ ਵਾ, ਨਾਲ ਗੱਲਬਾਤ ਕਰਦੇ ਹੋ। ਬੇਟਾ ਕੀ ਹਾਲ ਜੇ ਤੁਹਾਡੇ? ਠੀਕ ਆ ਜੀ। ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਉੜਨੇ ਤੋਂ ਜੀ। ਉੜਨੇ ਤੋਂ? ਉਹ ਕਿੱਥੇ ਪੈਂਦਾ, ਕਿਹੜਾ ਜ਼ਿਲ੍ਹਾ? ਜ਼ਿਲ੍ਹਾ ਰਾਜਪੁਰਾ ਨਾ, ਜ਼ਿਲ੍ਹਾ ਪਟਿਆਲਾ। ਜ਼ਿਲ੍ਹਾ ਪਟਿਆਲੇ ਤੋਂ? ਅੱਛਾ, ਪੜ੍ਹਦੇ ਹੋ ਤੁਸੀਂ? ਹਾਂਜੀ। ਅੱਜ ਗਏ ਨਹੀਂ ਸਕੂਲ? ਅੱਜ ਨਹੀਂ ਗਿਆ ਜੀ। ਕਿਉਂ? ਅੱਜ ਮੈਂ ਵਿਆਹ ਤੇ ਗਿਆ ਜੀ, ਉਦੋਂ ਸਿੱਧਾ ਇੱਧਰ ਆ ਗਿਆ। ਵਿਆਹ ਵੇਖ ਕੇ ਇੱਥੇ ਵੀ ਆ ਗਏ? ਹਾਂਜੀ। ਇੱਥੇ ਕਾਹਦੇ ਵਾਸਤੇ ਆਏ, ਪਤਾ ਤੁਹਾਨੂੰ ਕੀ ਹੋ ਰਿਹਾ? ਅਤੇ ਕਿਸਾਨਾਂ ਨੂੰ ਉਹ ਕੁੱਟੇ ਜਾਂਦਾ ਜੀ, ਤੇ ਹੱਕਾਂ ਲਈ ਲੜਦੇ ਪਏ ਨੇ। ਹੱਕਾਂ ਲਈ ਲੜਦੇ? ਕੁੱਟਿਆ ਕਿੰਨਾ ਵੱਲੋਂ ਜਾਂਦਾ? ਕੁੱਟਿਆ ਉਹ ਪੁਲਿਸ ਵੱਲੋਂ ਜੀ। ਪੁਲਿਸ ਵੀ ਤੇ ਆਪਣੀ ਆ, ਕੁੱਟਦੇ ਕਿਉਂ ਆ ਤੁਹਾਨੂੰ ਪਤਾ? ਉਹ ਤਾਂ ਕੁੱਟਦੇ ਪਏ, ਅੱਗੇ ਨਹੀਂ ਜਾਣ ਦਿੰਦੇ। ਅੱਗੇ ਕਿੱਥੇ ਜਾਣਾ ਵਾ? ਅੱਗੇ ਫਿਰ ਦਿੱਲੀ। ਦਿੱਲੀ ਜਾਣਾ? ਨਾਮ ਕੀ ਸੀ ਤੁਹਾਡਾ? ਪਵਨਪ੍ਰੀਤ ਸਿੰਘ। ਪਵਨਪ੍ਰੀਤ, ਪਵਨਪ੍ਰੀਤ ਆ ਤੇ ਉਹ ਵੀਰ ਕਹਿੰਦਾ ਕਿ ਕਿਸਾਨਾਂ ਨੂੰ ਕੁੱਟਿਆ ਜਾਂਦਾ ਵਾ, ਮੈਂ ਇੱਥੇ ਵੇਖਣ ਵਾਸਤੇ ਆਇਆ ਸੀ, ਅੱਗੇ ਵਧਣ ਨਹੀਂ ਦਿੱਤਾ ਜਾਂਦਾ, ਅੱਗੇ ਜਾਣਾ ਕਿੱਥੇ? ਉਹ ਕਹਿੰਦੇ ਦਿੱਲੀ ਜਾਣਾ। ਕਹਿੰਦਾ ਕਿ ਪੜ੍ਹਾਈ ਵੀ ਕਰਦਾ ਵਾ, ਅੱਜ ਵਿਆਹ ਗਿਆ ਸੀ ਅਤੇ ਵਿਆਹ ਤੋਂ ਬਾਅਦ ਦੇ ਵਿੱਚ ਜ਼ਿਆਦਾ ਸਮਾਂ ਕੱਢ ਕੇ ਇਧਰਲੇ ਪਾਸੇ ਨੂੰ ਆ ਗਿਆ, ਕਿ ਕਿਸਾਨਾਂ ਦਾ ਜਿਹੜਾ ਘੋਲ ਆ, ਇਹ ਕਿਸਾਨੀ ਘੋਲ 2 ਜਿਹੜਾ ਸ਼ੁਰੂਆਤ ਹੋਈ ਸੀ ਉਹਨੂੰ ਵੇਖਣ ਵਾਸਤੇ ਇਹ ਨੌਜਵਾਨ ਇੱਥੇ ਪਹੁੰਚਿਆ ਹੈਗਾ ਵਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਅਗਲੇ ਪਾਸੇ ਇੱਥੋਂ ਸ਼ੰਭੂ ਬਾਰਡਰ ਅਤੇ ਹਰਿਆਣਾ ਸਟਾਰਟ ਹੋ ਜਾਂਦਾ ਵਾ, ਇੱਧਰਲੇ ਪਾਸੇ ਪੰਜਾਬ ਸੀ। ਤਾਂ ਕੁਛ ਦਿਨ ਪਹਿਲਾਂ ਹੀ ਇੱਥੇ 13 ਅਤੇ 14 ਤਰੀਕ ਜਾਂ 12 ਤਰੀਕ ਦੀ ਮੋਕ ਡਰਿੱਲ ਜਾਂ 11 ਤਰੀਕ ਦੀ ਮੋਕ ਡਰਿੱਲ ਹੋਈ, ਅਤੇ ਇਸ ਲੋਕੇਸ਼ਨ ਦੇ ਉੱਤੇ ਭਾਰੀ ਉੱਧਰਲੇ ਪਾਸਿਓਂ ਜਿਹੜਾ ਕਿ ਬੰਬਾਰੀ, ਜਿਹੜਾ ਕਿ ਅਥਰੂ ਗੈਸ ਕਿਹਾ ਜਾਂਦਾ ਜਿਹਨਾਂ ਨੂੰ, ਉਹ ਭਾਰੀ ਤਾਦਾਦ ਦੇ ਵਿੱਚ ਇੱਧਰ ਡਿੱਗੇ ਸੀ, ਅਤੇ ਉਹਦੇ ਨਾਲ ਨੁਕਸਾਨ ਵੀ ਖਾਸਾ ਹੀ ਹੋਇਆ। ਇੱਥੇ ਬਹੁਤ ਨੌਜਵਾਨ, ਉਹ ਖਨੌਰੀ ਬਾਰਡਰ ਹੋਵੇ ਜਾਂ ਆਹ ਬਾਰਡਰ ਦੀ ਆਪਾਂ ਗੱਲ ਕਰੀਏ, ਖਾਸੇ ਨੌਜਵਾਨ ਜਿਹੜੇ ਜ਼ਖਮੀ ਹੋਏ ਸੀ। ਇੱਕ ਕਿਸਾਨ ਗਿਆਨ ਸਿੰਘ ਜਿਹੜੇ ਇੱਥੇ ਉਹਨਾਂ ਦਾ ਅਕਾਲ ਚਲਾਣਾ ਹੋ ਜਾਂਦਾ ਵਾ, ਅਤੇ ਇੱਕ ਕਿਸਾਨ ਖਨੌਰੀ ਬਾਰਡਰ ਦੇ ਪਤਾ ਲੱਗ ਰਿਹਾ ਕਿ ਕੱਲ੍ਹ ਉਹਨਾਂ ਦਾ ਅਕਾਲ ਚਲਾਣਾ ਉੱਥੇ ਹੀ ਹੋਇਆ ਵਾ। 2 ਕਿਸਾਨਾਂ ਦੀ ਸ਼ਹੀਦੀ ਹੋ ਚੁੱਕੀ ਹੈ, ਅਤੇ ਹੋਰ ਵੀ ਸਾਡੇ ਨਾਲ ਵੀਰਾ ਗੱਲਬਾਤ ਕਰਦੇ। ਬਾਬਾ ਜੀ ਠੀਕ ਹੋ ਤੁਸੀਂ? ਬਿਲਕੁਲ ਠੀਕ ਠਾਕ ਜੀ। ਅਸੀਂ ਗੁਰਦਾਸਪੁਰ ਤੋਂ ਆਏ ਜੀ। ਹਾਂ ਕੀ ਜੀ, ਠੀਕ ਹੋ ਤੁਸੀਂ? ਬਿਲਕੁਲ ਠੀਕ ਠਾਕ ਜੀ। ਅਸੀਂ ਗੁਰਦਾਸਪੁਰ ਤੋਂ ਆਏ ਜੀ। ਹਾਂ ਕੀ ਜੀ ਤੁਹਾਡਾ? ਸੁਰਿੰਦਰ ਸਿੰਘ ਜੀ। ਕਿਵੇਂ ਵੇਖਦੇ ਹੋ ਕਿਸਾਨੀ ਘੋਲ ਜਿਹੜਾ ਦੂਸਰਾ ਸਟਾਰਟ ਹੋਇਆ? ਇਹ ਕਿਸਾਨੀ ਘੋਲ ਜਿਹੜਾ ਦੂਸਰਾ ਸਟਾਰਟ ਹੋਇਆ ਨਾ ਜੀ, ਇਹ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਹੋਇਆ। ਸਾਡੇ ਨਾਲ ਕੀਤੇ ਹੋਏ ਵਾਅਦੇ ਕਰਾਰ ਕੇ ਸਾਰੇ ਮੁੱਕਰ ਗਏ ਪਹਿਲਾਂ, ਇਸ ਕਰਕੇ ਸਾਨੂੰ ਦੁਬਾਰਾ ਸੜਕਾਂ 'ਤੇ ਆਉਣਾ ਪਿਆ, ਨਹੀਂ ਤਾਂ ਆਉਣ ਦੀ ਜ਼ਰੂਰਤ ਨਹੀਂ ਸੀ। ਜੋ ਸਾਡੇ ਨਾਲ ਵਾਅਦੇ ਦਿੱਲੀ ਬਹਿ ਕੇ ਕੀਤੇ ਸੀ, ਉਹਨਾਂ ਨੇ ਕਰਾਰ ਕੀਤੇ ਸੀ, ਉਹ ਪੂਰੇ ਲਾਗੂ ਕਰ ਦਿੰਦੇ ਅਤੇ ਪਰੇਸ਼ਾਨੀ ਆਮ ਜਨਤਾ ਨੂੰ ਪਰੇਸ਼ਾਨੀ ਨਾ ਪੈਂਦੀ। ਵੇਖਦੇ ਹੋ ਹੁਣ ਜਿਹੜੀ ਮੀਟਿੰਗ ਦਾ ਦੌਰ ਚੱਲ ਰਿਹਾ, ਉਹ 'ਚ ਕੀ ਆਸ ਰੱਖਦੇ ਤੁਸੀਂ? ਆਸ ਤਾਂ ਰੱਖਦੇ ਵੀ ਗੱਲਬਾਤ ਨਾਲ ਹੱਲ ਹੋ ਜਾਏਗਾ ਮਸਲਾ, ਹੋਣਾ ਚਾਹੀਦਾ ਵਾ। ਲੱਗਦਾ ਮੈਂ ਤਾਂ ਬੜੀ ਆ, ਜੇ ਨਾ ਕਰੇਗਾ ਤਾਂ ਫਿਰ ਅਸੀਂ ਟੱਪਾਂਗੇ ਪਾਰ। ਫਿਰ ਤਿਆਰੀ ਆ ਪੂਰੀ। ਵੈਸੇ ਤਾਂ ਸਰਵਣ ਸਿੰਘ ਭੰਡਾਰੀ ਨੇ ਅਨਾਊਂਸ ਕਰ ਦਿੱਤਾ, ਉਹ ਕਹਿੰਦੇ ਕਿ ਅਸੀਂ 21 ਤਰੀਕ ਆ 11 ਵਜੇ ਆ, ਨਹੀਂ ਤਾਂ ਗਾਂ ਲੰਘਣਾ। ਹਾਂ ਫਿਰ ਕਰਨਾ ਹਮਲਾ ਪੂਰਾ। ਬੈਰੀਕੇਡਿੰਗ ਬੜੀ ਸਖਤ ਆ। ਕੋਈ ਗੱਲ ਹੀ ਨਹੀਂ, ਬੈਰੀਕੇਡਿੰਗ ਨਹੀਂ ਗਏ, ਇਹ 5 ਮਿੰਟ ਦਾ ਕੰਮ ਨਹੀਂ, ਇੰਨੇ ਬੰਦੋਬਸਤ ਸਾਡੇ ਕੋਲ। ਕਿਹੜੇ ਬੰਦੋਬਸਤ ਕਰ ਲਏ 13 ਤੋਂ ਬਾਅਦ? ਚੇਡੇ ਆਹੋ ਨੌਜਵਾਨ ਪੀੜ ਸਾਡੀ ਕਿੱਡੀ ਆ, ਨੌਜਵਾਨੀ ਨੂੰ ਬੰਦੋਬਸਤ। ਹਾਂ ਨੌਜਵਾਨ ਇਸੇ ਕੰਮ 'ਤੇ ਵਰਤਣੀ ਆ, ਉੱਧਰ ਸੰਭਲ ਰਹੇ ਆ, ਆਹ ਬੈਰੀਕੇਡਿੰਗ ਅਸੀਂ ਆਪ ਕੀਤੀ ਹੋਈ ਆ ਉਹਨਾਂ ਨੂੰ ਰੋਕਣ ਵਾਸਤੇ। ਬਸ ਉਹ ਰਾਜਾਂ ਦੇ ਵੀ ਅਸੀਂ ਅੱਜ ਲਾ ਦੇ, ਇੰਨਾ ਵੀ ਨਹੀਂ, ਜਿਹੜੇ ਸਾਡੇ ਸੂਬਾ ਆਗੂ ਆ ਉਹਨਾਂ ਦੇ ਹੁਕਮ ਦੇ ਮੁਤਾਬਿਕ ਚੱਲਣਾ ਸੀ। ਹੋਰ ਜੀ ਵੀਰ ਜੀ ਠੀਕ ਹੋ ਤੁਸੀਂ? ਬਿਲਕੁਲ ਠੀਕ ਹੈ ਜੀ। ਪਟਾਲਾ ਜੀ ਗੁਰਦਾਸਪੁਰ ਜ਼ਿਲ੍ਹਾ। ਨਾਮ ਕੀ ਜੀ ਤੁਹਾਡਾ? ਜੋਗਾ ਸਿੰਘ ਜੀ। ਜੋਗਾ ਸਿੰਘ ਜੀ, ਜਿਹੜੀ 13 ਤਰੀਕ ਤੋਂ ਹੁਣ ਤੱਕ ਜਦੋਂ ਜਦ ਵੀ ਚੱਲ ਰਹੀ ਹੈ, ਅਤੇ 4 ਦੌਰ ਦੀ ਮੀਟਿੰਗ ਵੀ ਹੋ ਚੁੱਕੀ ਹੈ, ਲੱਗਦਾ ਕੇਂਦਰ ਕਿਤੇ ਨਾ ਕਿਤੇ ਸ਼ੁਹਿਰਤ ਹੋਊਗੀ, ਕੋਈ ਨਾ ਕੋਈ ਮਸਲਾ ਹੱਲ ਨਿਕਲ ਆਊ। ਵੇਖੋ ਜੀ,
सरकार मन के अपने इन्हों वादों तो पछा गई है। दूसरी गल रही तुसी क्या भी सेंटर दी भी किस तरह पार करोगे, जदों आनंदपुर साहब के किले नूं घेरा पिया सी ते बाई धर दे राजिया ने आटे दियां गऊआं बना के कसमां खाधियां सी भी महाराज ये किला छड्ड दिओ, असीं तुहाडे ते वार नहीं करांगे, हमला नहीं करांगे। ये कौम विश्वास पात्र आ ते विश्वास करन गिज्जी आ। गुरु महाराज जदों उत्थों आनंदपुर का किला छड्ड के निकले ते बाई धर दे राजिया ने पिछों उन्हां ते हमला कीता सी, उदों भी मुकाबला जिहड़ा फिर जबरदा जिहड़ा सबर दे नाल कीता गया सी। सरसा नदी के कंढे ते जो कुछ बनिया उस इतिहास नूं तुसीं बिल्कुल जाणू जी, उही इतिहास दुबारा फिर ये सरकारां साडे नाल रच रहीआं ने। उदों दे जकरिया खान ते हुण दे जकरिया खान विच कोई फर्क नहीं, असीं आज़ाद नहीं हाँ, क्योंकि सानू अज भी वो चीज़ां जिहड़ियां साडियां सानू चाहीदियां सी उह नहीं मिल रहीआं। सरकार चाहे तो बड़ा कुछ हो सकता है, पर सरकार की नीयत विच बहुत वड्डी खोट आ। पंजाब की वह धरती है जिथे मतलब बहुत ज्यादा पैदावार आ, तो सारा पैदावार जी अडानिया अंबानिया प्राइवेट कारपोरेट घराने के हाथों में देना चाहते हैं, पर यह असी कभी भी नहीं होने देंगे, क्योंकि इस घोल में तगड़े होकर लड़ रहे हैं तो तगड़े होकर लड़ांगे। जिहड़ी गल की तुसीं आ बार्डर की आ बैरीकेटिंग की, इन्हों बैरीकेटिंगा की कोई परवाह नहीं, जिन्हें बंब गोले ना इत्थे चलाए आ काश चीन के बार्डर से चलाउंदे ते जिहड़ा साडा एरिया मल के बैठा ही उन्हूं खलास करा लेंगे। असी भी इस भारत के नागरिक हाँ, साडा भी हक आ भी असी अपने हकों वास्ते अपना प्रोटेस्ट करिए, पर यह थोड़ा भी सानू प्रोटेस्ट करन तो रोक के साडे दे हाथ गोले ते हैंड ग्रनेड सुट्टे जाण, ये कोई नीति पॉलिसी है किसी विधानसभा किसे संसद दे विच बैठ के कभी इस गल की चर्चा हुई है कि नहत्ते ते वार जिहड़ा वो नहीं करना चाहिए, क्योंकि सरकार की नीयत बहुत माड़ी है। पर असी उहदा मुकाबला तगड़े होके कर रहे हैं, जिन्ना चिर इन्हां शरीरां दे विच प्राण आ ये जरूर अपने हकों की खातर लड़ते रहे। साडे पुरखे भी इन्हां लड़ाइयां नूं लड़ के इस जहान तो चले गए, असी भी अपने हकों की खातर जरूर लड़ांगे। जे असी अपने हक अज ना बचाए तो आने वाली पीढ़ी नूं असी की जवाब देंगे। साडी जवानी तो किसानी का इन्ना घाण कर रहे ने कि जिहड़ा किसी हद तक बर्दाश्त नहीं हो सकता। जे इस चीज़ नूं रोकना चाहिए उस चीज़ नूं सरकार नहीं रोक रही। नशे का छेवां दरिया साडी धरती ते वग रहा, की गल जिहड़ी नशे की खेती आ वो किसे साडी जमीन च पैदावार है दी, किसे साडी जमीन ते वो पैदावार नहीं। विदेशी नशा किस तरह साडे हिंदुस्तान दे विच इंटर हो रहा वो कोई आम बंदा नहीं कर रहा। इन्हां सरकारां इन्हां वड्डे वड्डे घराणियां दी नीयत आ कि पंजाब की जवानी बर्बाद करके इस उत्ते कब्जा किया जाए, पर इस मनसा नूं कदी भी इन्हां दी नूं कामयाब नहीं होण देंगे। सब तो वड्डी गल है जे इन्हां बचाउणा ते जवानी ते किसानी बचाउण वाली चीज़ आ, ते दोवां चीज़ां नूं बर्बाद कर रहे, जवानी का भी घाण कर रहे ते किसानी का भी घाण कर रहे। एक पासे इन्हां लोकां नूं अन्नदाते का खिताब दिता जा रहा, तो दूजे पासे साढ़े 7 साल 6 साल तो बच्चे 70 साल तक के बजुर्ग इस घोल विच डटे ने। तुसीं आप रोज़ देखते जी, तो सब तो वड्डी गल जे इस घोलां दे विच साडियां बीबियां मातावां भैणां हाजरी भरन वह घोल कदी हारदे नहीं हुंदे, हमेशा जित वाले पासे नूं जांदे आ ते जित के जावांगे। साडा दिल्ली नाल कोई निजी वैर नहीं आ, सानू साडे अज इत्थे बैठे मसले हल कर देण, साडे नाल जो वादे सरकार ने किते पूरे कर देण, भई असीं अपने घरों नूं जावांगे। कोई दिल्ली विच जाणा साडी कोई मुछ दा सवाल नहीं आ, पर हाँ जे इन्हां नहीं कुछ साडे मसलां नूं हल कीता, एक वो दिल्ली आ जिन्हों घेर के असीं अपने हक लै सकदे आ। ਵਧੋਗੇ ਕਿ 11 ਵਜੇ ਦਾ ਟਾਈਮ ਦਿੱਤਾ ਹੋਇਆ? ਬਿਲਕੁਲ ਪੱਥਰ ਤੇ ਲਕੀਰਿਆ ਜੀ, 21 ਤਰੀਕ ਨੂੰ ਜੋ ਸਾਡੀ ਸੂਬਾ ਕਮੇਟੀ ਨੇ ਐਲਾਨ ਕੀਤਾ, ਚਾਹੇ ਇੱਥੇ ਲਾਸ਼ਾਂ ਦੇ ਢੇਰ ਵਿਛਣ ਜੋ ਮਰਜ਼ੀ ਹੋਵੇ, ਇਹਨਾਂ ਬੈਰੀਕੇਟਾਂ ਨੂੰ ਅੱਧੇ ਘੰਟੇ ਦੇ ਵਿੱਚ ਖਾਲੀ ਕਰਕੇ ਅੱਗੇ ਕੂਚ ਕਰਾਂਗੇ। ਜਿੰਨਾ ਮੋਰਚਿਆਂ ਦੀ ਅਗਵਾਈ ਬੀਬੀਆਂ ਭੈਣਾਂ ਕਰਦੀਆਂ ਹੋਣ, ਕਹਿੰਦੇ ਮਤਾਵਾਂ ਕਰਦੀਆਂ ਹੋਣ, ਵੀਰ ਕਹਿੰਦੇ ਕਿ ਉਹਨਾਂ ਦੇ ਵਿੱਚ ਵਾਧਾ ਹੀ ਹੁੰਦਾ ਵਾ, ਨੁਕਸਾਨ ਨਹੀਂ ਹੁੰਦਾ, ਜਿੱਤਾਂਗੇ ਜ਼ਰੂਰ, ਤੇ ਮਾਈਆਂ ਬੀਬੀਆਂ ਵੀ ਇੱਥੇ ਖਲੋਤੀਆਂ ਵਾ, ਗੱਲਬਾਤ ਕਰਦੇ ਆ। ਹੋਰ ਬੀਬੀ ਜੀ ਠੀਕ ਹੋ ਤੁਸੀਂ ਜੀ? ਠੀਕ ਹੋ ਬਾਬਾ ਜੀ। ਕਿਹੜੀ ਜਗ੍ਹਾ ਤੋਂ ਆਏ ਹੋ? ਗੁਰਦਾਸਪੁਰ ਜ਼ਿਲ੍ਹਾ। ਹਾਂਜੀ ਹਾਂਜੀ। ਕਿੱਦਾਂ ਦੇ ਆਏ ਹੋ? ਆਨੂੰ ਹੋ ਗਏ 11 ਤਰੀਕ ਦਾ ਆਏ ਨੂੰ। 11 ਤਰੀਕ ਦੇ ਘਰੋਂ ਚੱਲੇ ਹੋ, 12 ਤਰੀਕ ਨੂੰ ਰਾਜ ਖਲੋਤੇ ਤੇ 13 ਨੂੰ ਇੱਥੇ ਆ ਗਏ। 13 ਨੂੰ ਹਾਂਜੀ ਹਾਂ। ਕੀ ਦੇਖਣ ਦੇ ਉਦੋਂ ਦਾ ਫਿਰ ਕੀ ਮਾਹੌਲ ਚੱਲ ਵੇਖਿਆ ਇੱਥੇ? ਮਾਹੌਲ ਚੱਲ ਯਾਰ ਮੋਦੀ ਦਾ ਦੇਖਣ ਦੇ ਆ ਕੀ ਮਾਹੌਲ ਚੱਲ ਕਰਦੇ ਆ। ਹਾਂਜੀ ਅਸੀਂ ਆਪਣੇ ਹੱਕ ਜਿੱਤਣ ਆਏ ਆ ਤਾਂ ਹੱਕ ਜਿੱਤ ਕੇ ਜਾਵਾਂਗੇ। 13 ਤਰੀਕ ਨੂੰ ਇੱਥੇ ਅਥਰੂ ਗੈਸ ਦੇ ਗੋਲੇ ਛੱਡੇ ਸੀ, ਉਹ ਵੇਖੇ ਸਾਰੇ? ਇੱਥੇ ਹੀ ਹਾਂਜੀ ਇੱਥੇ ਹੀ।
ਜੀ ਚੜੀ ਗੈਸ ਹਾਂਜੀ ਸਾਡੇ ਆ ਕਈ ਜਵਾਨਾਂ ਦਾ ਅੱਖਾਂ ਗਈ ਕੋਈ ਡਬਾਹ ਗਿਆ ਕੋਈ ਗੱਲਾਂ ਤੇ ਗਈ ਗੋਲੀ ਬੱਜੀ ਆ ਕੜਤਣ ਸੀ ਅੱਖਾਂ ਨੂੰ ਪੈਂਦੀ ਸੀ ਹਨਾ ਉਹ ਤੋ ਤੁਸੀਂ ਪਿੱਛੇ ਸੀ ਕਿੱਥੇ ਅਗਲੇ ਪਾਸੇ ਨਹੀਂ ਆਏ ਪਿੱਛੇ ਪਿੱਛੇ ਕੁਝ ਨੌਜਵਾਨ ਵੀ ਫੱਟੜ ਹੋਏ ਗਿਆ ਜਾ ਰਿਹਾ ਤੇ ਬਟੇ ਜਵਾਨ ਸਾਡੇ ਫੱਟੜ ਹੋਏ ਆ ਹੁਣ ਫਿਰ ਇੱਥੇ ਹੀ ਰਹੋਗੇ ਨਾਲ ਹੀ ਚੱਲੋਗੇ ਹਾਂ ਨਾਲ ਹੀ ਜਾਵਾਂਗੇ ਜੋ ਮੰਨ ਗਏ ਸਾਡਾ ਮੰਗ ਦੇ ਦਿੱਤਾ ਅਸੀਂ ਪਿਛਾਂ ਮੁੜ ਜਾਵਾਂਗੇ ਨਾ ਮੰਗ ਦੇਣਗੇ ਤੇ ਅਸੀਂ ਦਿੱਲੀ ਤੱਕ ਜਾਵਾਂਗੇ ਹਾਂਜੀ ਠੀਕ ਕਿਹੜੀ ਜਗ੍ਹਾ ਤੋਂ ਆਏ ਹੋ ਸਿਵੀ ਨਾਲ ਹੀ ਆਏ ਹਾਂਜੀ ਗਿਆਨ ਸਿੰਘ ਜਿਹੜੇ ਗੁਰਦਾਸਪੁਰ ਤੋਂ ਸ਼ਹੀਦ ਹੋਏ ਕਹਿੰਦੇ ਇਸੇ ਇਹ ਪਤਾ ਲੱਗਾ ਆਪਣੇ ਹੀ ਸਾਡਾ ਆਪਣਾ ਹੀ ਤੁਹਾਡੇ ਪਿੰਡ ਤੋਂ ਸੀ ਹਾਂਜੀ ਪਰਿਵਾਰ ਚੋਂ ਹੀ ਲਾ ਲੋਗੇ ਪਿੰਡ ਪਰਿਵਾਰ ਹੀ ਹੁੰਦਾ ਪਰਿਵਾਰ ਚ ਹਾਂ ਪਰਿਵਾਰ ਚ ਕਹਿੰਦੇ ਕਿ ਉਹਨਾਂ ਨੂੰ ਸ਼ਾਇਦ ਅਥਰੂ ਗੈਸ ਦੇ ਗੋਲੇ ਦੀ ਪ੍ਰੋਬਲਮ ਆਈ ਸੀ ਇਦਾਂ ਹੀ ਕੋਈ ਚੜਨ ਦਾ ਹਾਂ ਇਦਾਂ ਹੀ ਉਹਦਾ ਜਿੱਦਾਂ ਦਮ ਧੂਏ ਦੇ ਨਾਲ ਘੁੱਟਿਆ ਗਿਆ ਨਾ ਉਹਦੇ ਨਾਲ ਹੀ ਫਿਰ ਉਹ ਸਾਹ ਜਿਹੜਾ ਉਹਨੂੰ ਔਖਾ ਹੀ ਹੁਣ ਆਉਣ ਡੈ ਪਿਆ ਜ਼ਿਆਦਾ ਹੀ ਫਿਰ ਤੇ ਵੀ ਨਹੀਂ ਮੁੜ ਕੇ ਕਿਵੇਂ ਵੇਖਦੇ ਹੋ ਕਿਸਾਨੀ ਘੋਲ ਨੂੰ ਕਿਵੇਂ ਵੇਖਦੇ ਹੋ ਸਰਕਾਰ ਦਾ ਅਗਲੇ ਪਾਸੇ ਜੋ ਰਵਈਆ ਵਾ ਉਹਨੂੰ ਕਿਵੇਂ ਵੇਖਦੇ ਆ ਤੁਸੀਂ ਬਹੁਤ ਉਹਨਾਂ ਦਾ ਵੀ ਉਹਨਾਂ ਜ਼ੋਰ ਬਹੁਤ ਆਪਣਾ ਲਾਉਣ ਡੇ ਆ ਅਸੀਂ ਵੀ ਆਪਣਾ ਲਾਉਣ ਡੇ ਆ मीटिंग ਤੋਂ ਬਾਅਦ ਦੇ ਵਿੱਚ ਜਿਹੜੀ ਕੇਂਦਰ ਨਾਲ ਮੀਟਿੰਗ ਹੋਈ ਹੈ ਨਾ ਉਸ ਤੋਂ ਬਾਅਦ ਚ ਉਹਨਾਂ ਨੇ ਕਿਹਾ ਕਿ ਅਸੀਂ 21 ਤਰੀਕ ਦਾ ਸਮਾਂ ਦਿੰਨੇ ਆ ਜੇ 21 ਤਰੀਕ ਨੂੰ 11 ਵਜੇ ਤੱਕ ਨਹੀਂ ਮੰਗਾ ਸਾਡੇ ਮੰਨੇ ਜਾਂਦੇ ਤਾਂ ਅੱਗੇ ਵਧਾਂਗੇ ਕੀ ਲੱਗਦਾ ਤੁਹਾਨੂੰ 21 ਨੂੰ 11 ਵਜੇ ਫਿਰ ਉਹ 13 ਵਾਲਾ ਮਾਹੌਲ ਨਾ ਬਣ ਜੇ ਕਿਉਂਕਿ ਕਈ ਨਾ ਬਹਾਨੇ ਜੇ ਲਾਉਣ ਡਿਆ ਜਿੱਦਾਂ ਬਹਾਨੇ ਲਾ ਲਾ ਕੇ ਟਾਲਣ ਡਿਆ ਸਾਨੂੰ ਟਾਲੀ ਜਾਂਦਾ ਵਾ ਅਸੀਂ ਵੀ ਚਲੋ ਬੈਠੇ ਆ ਅਸੀਂ ਆਪਣਾ ਇਹ ਆ ਵੀ ਗਾੜੀ ਨਹੀਂ ਵਧਣ ਡਿਆ ਵੀ ਚਲੋ ਇਹ ਨਾ ਪਹਿਲੋਂ ਹੱਟ ਤੇ ਕੋਈ ਵੀ ਅਸੀਂ ਕਾਰ ਇਹਦੇ ਨਾਲ ਚਲਾਈਏ ਇਹ ਹੱਟ ਤੇ ਚਲਾਉਣ ਡਿਆ ਕੋਈ ਨਹੀਂ ਅਸੀਂ ਸਹਿਣ ਡੇ ਆ ਗਾੜੀ ਵਧਾਂਗੇ ਜੇ ਸਾਨੂੰ ਨਾ ਸਾਡਾ ਹੱਕ ਦਊ ਨਾ आपे आ बहुत कदी गोभी आ जांदी कदी गाजर आ जांदियां कदी चौल आ जांदे पता नहीं भी की आनू पता नहीं लगन सब हां रोह दे लंगर लगे सी वेख रहा सी ट्रालियां भरियां रोह दे गन्ने दी आईयां रोह दे पीती हां पीते घरां च भी नहीं बैठ के खा सकदे नहीं पीते ਇਹ ਸੰਗਤਾਂ ਦਾ ਇਲਾਕੇ ਦੀ ਸੰਗਤਾਂ ਦਾ ਬਹੁਤ ਸਹਿਯੋਗ ਹੈ ਜੀ ਜੋ ਪਹਿਲਾਂ ਲੋਕ ਕਹਿੰਦੇ ਸੀਗੇ ਵੀ ਇਹ ਅੰਦੋਲਨ ਦੂਹਰਾ ਅੰਦੋਲਨ ਸ਼ੁਰੂ ਕਰਨ ਲੱਗੇ ਨੇ ਵੀ ਇਹ ਲੋਕਾਂ ਦਾ ਸਹਿਯੋਗ ਨਹੀਂ ਮਿਲਣਾ ਸਾਨੂੰ ਇਹ ਲੱਗਾ ਵੀ ਪਹਿਲੇ ਵੀ ਅੰਦੋਲਨ ਹੋ ਜੇ ਦੂਹਰਾ ਅੰਦੋਲਨ ਸ਼ੁਰੂ ਕੀਤਾ ਉਦੋਂ ਭਰਵਾਂ ਸਹਿਯੋਗ ਨੂੰ ਲੋਕਾਂ ਦਾ ਮਿਲਿਆ ਵਾ ਲੰਗਰ ਬਹੁਤ ਹੈ ਕਿਸੇ ਚੀਜ਼ ਦੀ ਕਮੀ ਨਹੀਂ ਲੰਗਰ ਆ ਪਾਣੀ ਹਰ ਚੀਜ਼ ਦੀ ਜ਼ਰੂਰਤ ਆ ਪਰ ਜੋ ਸਰਕਾਰ ਨੇ ਸਾਡਾ ਨਾ ਕੀਤਾ ਵਾ ਖੱਟਰ ਸਰਕਾਰ ਨੇ ਅਤੇ ਮੋਦੀ ਸਰਕਾਰ ਨੇ ਇਹ ਬਹੁਤ ਮੰਦ ਭਾਈ ਗੱਲ ਕੀਤੀ ਉਹਨਾਂ ਨੇ ਅਸੀਂ ਖਾਲੀ ਹੱਥ ਆਏ ਹਾਂ ਜ਼ਬਰਦਸਤ ਜ਼ੁਲਮ ਸਵਰਨ ਸਹਿਣ ਕਰਾਂਗੇ ਅਸੀਂ ਉਹ ਅੱਗੇ ਵਧਾਂਗੇ ਕਿਤੇ ਦਾ ਐਲਾਨ ਸਾਡੀ ਆਗੂਆਂ ਦਾ ਹੋਇਆ ਅੱਗੇ ਵਧਾਂਗੇ ਚਾਹੇ ਸਾਨੂੰ ਜਾਣਾ ਵੀ ਦੇਣਾ ਪੈਣ ਜਾਵਾਂਗੇ ਜ਼ਰੂਰ ਆਪਣੇ ਹੱਕ ਲੈ ਕੇ ਮੁਰਾਂਗੇ ਆਪਾਂ ਧੰਨਵਾਦ ਜੀ ਤੇ ਹੋਰ ਵੀ ਵੀਰ ਆ ਗੱਲਬਾਤ ਹੋਰ ਜੀ ਠੀਕ ਹੋ ਤੁਸੀਂ ਕਿਰਪਾ ਜੀ ਕਿਰਪਾ ਮੈਂ ਇੱਥੇ ਰਾਜਪੁਰ ਤੋਂ ਭਾਜੀ ਹਾਂਜੀ ਹਾਂਜੀ ਪਹਿਲੇ ਵੀ ਆਏ ਸੀ ਕਿ ਅੱਜ ਹੀ ਆਏ ਹੋ ਨਹੀਂ ਪਹਿਲਾਂ ਵੀ ਆਏ ਆ ਦਿੱਲੀ ਵੀ ਗਏ ਆ ਦਿੱਲੀ ਵੀ ਰਹੇ ਆ ਪਹਿਲੇ ਜਿਹੜਾ ਅੰਦੋਲਨ ਸੀ ਉਹ ਚ ਦਿੱਲੀ ਵੀ ਉਹਦੇ ਬਾਅਦ ਚੜ ਕੇ ਰਿਹਾ ਭਾਗ ਹੁਣ ਕੀ ਵੇਖਦੇ ਇਸ ਅੰਦੋਲਨ ਨੂੰ ਕੀ ਵੇਖਦੇ ਦੇਖੋ ਅੰਦੋਲਨ ਤਾਂ ਚੱਲਦੇ ਹੀ ਰਹਿੰਦੇ ਆਪਣੇ ਹੱਕਾਂ ਲਈ ਮੰਗਣ ਲਈ ਤਾਂ ਲੜਾਈ ਕਰਨੀ ਹੋ ਪੈਂਦੀ ਆ ਹੁਣ ਸਰਕਾਰਾਂ ਕਹਿੰਦੇ ਵੀ ਜਿੱਥੇ ਕਹਿੰਦੇ ਵੀ ਜਦ ਤਾਨਾ ਸ਼ਾਹ ਬਹਿ ਜਾਵੇ ਤਾਂ ਕੋਈ ਨਾ ਕੋਈ ਉਹਦਾ ਵਿਰੋਧ ਕਰਨ ਵਾਸਤੇ ਉੱਠਦਾ ਹੀ ਆ ਫਿਰ ਅਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਚਾਰੇ ਪਾਸੇ ਜਾਂ ਹਿੰਦੁਸਤਾਨ 'ਚ ਮਾਰਿਆ ਜਾਵੇ ਨਿਗਾਹ ਅਤੇ ਮੰਦਰ ਦਾ ਮਸਲਾ ਲਾ ਕੇ ਹੋਰ ਹਿੰਦੂ ਭਾਈਚਾਰੇ ਨੂੰ ਮੁਸਲਮਾਨਾਂ ਨਾਲ ਲੜਾ ਕੇ ਇਹ ਲੋਕਾਂ ਦਾ ਧਿਆਨ ਭੜਕਾਉਣ ਦੀ ਗੱਲ ਹੈ ਅਸਲ ਮੁੱਦੇ ਦਾ ਇਹ ਹੈ ਜਿੱਥੇ ਆਪਾਂ ਖੜ੍ਹੇ ਹਾਂ ਇਹਨਾਂ ਨੂੰ ਜਵਾਚਣਾ ਚਾਹੀਦਾ ਮੋਦੀ ਸਾਹਿਬ ਕਹਿੰਦੇ ਆ ਚਲੋ ਮੈਂ ਨਹੀਂ ਕਹਿੰਦਾ ਪ੍ਰਾਈਮ ਮਿਨਿਸਟਰ ਦਾ ਦੇਸ਼ ਦਾ ਪਰ ਉਹਦੇ ਵਿੱਚ ਸਭ ਕਾ ਸਾਥ ਸਭ ਕਾ ਵਿਕਾਸ ਮਿੱਤਰੋ ਭਾਈਓ ਬਹਿਨੋ ਇਹ ਅਸੀਂ ਵੀ ਤਾਂ ਭਾਈ ਭੈਣ ਸਾਰੇ ਉਸੇ ਦੇ ਹੀ ਆ ਆ ਜਿਹੜੇ ਭਾਈ ਭੈਣ ਨਹੀਂ ਦੇਖ ਰਹੇ ਤੁਹਾਨੂੰ ਲੱਗਦਾ ਨਹੀਂ ਮੈਂ ਉਹੀ ਕਹਿ ਰਿਹਾ ਵੀ ਅਸੀਂ ਵੀ ਭਾਈ ਭੈਣ ਹੈ ਸਾਡਾ ਵੀ ਹੱਕ ਹੈ ਸਾਰਿਆਂ ਦੇ ਉੱਤੇ ਜੇ ਸਭ ਕਾ ਸਾਥ ਵਿਕਾਸ ਕਰਨਾ ਹੈ ਤਾਂ ਇਹ ਤਬਕੇ ਨੂੰ ਤਾਂ ਜ਼ਰੂਰੀ ਹੈ ਲੈ ਕੇ ਚੱਲਣਾ ਜਿਹੜੀ ਅਸਲ 'ਚ ਗੱਲ ਹੈ
ਤੇ ਹੁਣ ਜਾ ਕੇ ਜਿਹੜੀ ਗੱਲਾਂ ਹੁੰਦੀਆਂ ਅਸੀਂ ਵੀ ਘਰ ਬੈਠ ਕੇ ਸੋਚਦੇ ਹਾਂ ਪਿੱਛੇ ਜਦ ਲੱਗਿਆ ਸੀਗਾ ਜਦ ਇਹਦੇ ਪਿੱਛੇ ਕਿਸਾਨ ਅੰਦੋਲਨ ਹੋਇਆ ਦਿੱਲੀ 'ਚ ਬੜਾ ਜ਼ਬਰਦਸਤ ਵਰਲਡ ਲੈਵਲ 'ਤੇ ਇਹਦੀਆਂ ਖਬਰਾਂ ਹੋਈਆਂ ਹੁਣ ਤਾਂ ਸਾਰੇ ਵਰਲਡ 'ਚ ਹੀ ਚੱਲ ਰਿਹਾ ਕਿਸਾਨਾਂ ਦਾ ਅੰਦੋਲਨ ਹੁਣ ਚੱਲਦੇ ਚੱਲਦੇ ਪਿੱਛੇ ਜੀ ਮੈਂ ਦੇਖ ਰਿਹਾ ਜੀ ਕਹਿੰਦੇ ਜੀ ਇੱਦਾਂ ਹੁਣ ਇਲੈਕਸ਼ਨ ਕਰਕੇ ਆ ਗਏ ਹੈ ਇਲੈਕਸ਼ਨ ਕਰਕੇ ਗਾ 2 ਸਾਲ ਤੋਂ ਜਦ ਕਿਸਾਨ ਕਹਿ ਰਹੇ ਹੈ ਵੀ ਭਾਈ ਪੱਤਰ ਲਿਖ ਲਿਖ ਕੇ ਭੇਜ ਰਹੇ ਹੈ ਤੁਸੀਂ ਸਾਡੀ ਗੱਲ ਮੰਨੋ ਆ ਜਾਇਜ਼ ਮੰਗਾਂ ਕੋਈ ਵੱਡੀਆਂ ਨਹੀਂ ਹੈਗੀਆਂ ਦੇਖੋ ਇਸ ਵਾਂ ਦੋ ਚੀਜ਼ਾਂ ਜਿਹੜਾ ਉੱਪਰਲਾ ਧੜਾ ਉੱਪਰ ਵਾਲੇ ਸੋਚਦਾ ਜਿਹੜਾ ਥੱਲੇ ਵਾਲਾ ਧੜਾ ਉਸ ਬਾਰੇ ਕੋਈ ਨਹੀਂ ਸੋਚਦਾ ਹੁਣ ਮੋਦੀ ਜਿੰਨੇ ਵੀ ਮੈਂ ਕਹਿੰਦਾ ਜਿੰਨੀਆਂ ਸਰਕਾਰਾਂ ਆਈਆਂ ਕੋਪਰੇਟ ਘਰਾਨਾ ਨਾਲ ਸਭ ਦੀ ਯਾਰੀ ਆ ਕਿਉਂਕਿ ਇਹਨਾਂ ਨੂੰ ਫੰਡ ਦਿੰਦੇ ਆ ਇਲੈਕਸ਼ਨ ਲੜਾਉਂਦੇ ਆ ਇਹਨਾਂ ਨੂੰ ਜਹਾਜ਼ ਵੀ ਚਾਹੀਦੇ ਆ ਉਸ ਟਾਈਮ ਸਭ ਕੁਝ ਚਾਹੀਦਾ ਉਹ ਇਹਨਾਂ ਦੀ ਸੇਵਾ ਕਰਦੇ ਆ ਹੁਣ ਭਾਈ ਚਲ ਜੇ ਆਪਣਾ ਤੂੰ ਮੇਰੀ ਮਿੱਤਰਤਾ ਨਾਲ ਮੇਰੀ ਸੇਵਾ ਕਰੂੰ ਮੈਂ ਤੇਰੇ ਬਾਰੇ ਸੋਚੂ ਅਤੇ ਇਸ ਤਰ੍ਹਾਂ ਹੀ ਉੱਪਰ ਹੈ ਉਹ ਚੱਲ ਰਹੀ ਆ ਜੋ ਸਭ ਦੇ ਸਾਹਮਣੇ ਆ ਜੀ ਇਹ ਕੋਈ ਨਹੀਂ ਉਹਨਾਂ ਦਾ ਜਾਂ ਲੱਖਾਂ ਰੁਪਏ ਦਾ ਕਿੰਨੇ ਲੱਖ ਕਰੋੜ ਦਾ ਲੋਨ ਚੁਟਕੀ 'ਚ ਮਾਫ ਹੋ ਜਾਂਦਾ ਕੋਪਰੇਟ ਘਰਾਨਿਆਂ ਦਾ ਅਤੇ ਇਹ ਤਾਂ ਛੋਟੇ ਛੋਟੇ ਲੋਨ ਹੈ 40-50 ਹਜ਼ਾਰ ਜਾਂ ਲੱਖ ਰੁਪਏ ਦਾ ਲੋਨ ਹੋਵੇ ਤਾਂ ਕਿਸਾਨ ਦੇ ਘਰ ਦੇ ਵਿੱਚ ਨੋਟਿਸ ਲਾ ਦਿੱਤੇ ਜਾਂਦੇ ਆ ਜੀ ਹੈ ਨਾ 2 ਲੱਖ ਦਾ ਲੋਨ ਉਹਨਾਂ ਦਾ ਨੋਟਿਸ ਲੱਗੇ ਹੁੰਦੇ ਘਰਾਂ ਦੇ ਬਾਹਰ ਕਿ ਇਹ ਨੋਟਿਸ ਦੇ ਦਿਓ ਨਹੀਂ ਤਾਂ ਪੈਲੀ ਜ਼ਬਤ ਕਰ ਲਾਂਗੇ ਘਰ ਜ਼ਬਤ ਕਰ ਲਾਂਗੇ ਦੇਖੋ ਸਭ ਤੋਂ ਜਿਹੜੀ ਮਾੜੀ ਉਹ ਹੈ ਵੀ ਅਸਲ ਦੇ ਵਿੱਚ ਇਹ ਤਬਕੇ ਨਾਲ ਕੋਈ ਖੜਨ ਵਾਲਾ ਨਹੀਂ ਹੈ ਹੁਣ ਆਪਣੇ ਪਿੰਡ 'ਚ ਇੱਕ ਦੇ ਘਰ ਨੋਟਿਸ ਲੱਗ ਜਾਵੇ ਕੋਈ ਵਿਰੋਧੀ ਗਾਗ ਲੱਗ ਸਗੋਂ ਦੀ ਹਾਸੀ ਮਜ਼ਾਕ ਕਰਦੇ ਆ ਹਾਲਾਂ ਜਲੂਸ ਨਿਕਲ ਰਿਹਾ ਕਾਹਨੂੰ ਲਿਆ ਦਾ ਮੋਟਰਸਾਈਕਲ ਕਢਾ ਲਿਆ ਇਹ ਕਰ ਲਿਆ ਮਤਲਬ ਕਿ ਲੋਕ ਇਹ ਪਾਸੇ ਨੂੰ ਸਾਥ ਨਹੀਂ ਖੜਦੇ ਦੇਖੋ ਅਸਲ ਦੇ ਵਿੱਚ ਗੱਲ ਇਹ ਹੈ ਜੇ ਆਪਣੇ ਇਹ ਬਜ਼ੁਰਗ ਹੈ ਹੁਣ ਤੁਹਾਨੂੰ ਇੱਕ ਬਹੁਤ ਵੱਡੀ ਗੱਲ ਕਰਨ ਲੱਗਿਆ ਆਪਣੇ ਇਹ ਬਜ਼ੁਰਗ ਹੈ ਗੋਡੇ ਛਲਾ ਕੇ ਡਾਂਗਾਂ ਖਾ ਕੇ ਮੈਂ ਕਹਿੰਦਾ MSV ਵੀ ਦਵਾ ਦੂੰਗੇ ਕਰਜ਼ਾ ਹੀ ਮਾਫ਼ ਕਰਾ ਦੂੰਗੇ ਪਰ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਫਿਰ ਯਾਦ ਤਾਂ ਇਹ ਵੀ ਕਰਜ਼ਾ ਇਸ ਦੇ ਬਾਅਦ ਚੁੱਕਣਾ ਆਪਣੀ ਮਿਹਨਤ ਕਰਨ ਰੱਜ ਕੇ ਹੁਣ ਜਾ ਕੇ ਕੈਨੇਡਾ ਆਸਟ੍ਰੇਲੀਆ ਭਾਂਡੇ ਤੱਕ ਧੋਂਦੇ ਆ ਝਾੜੂ ਮਾਰਦੇ ਹੈ ਇੱਥੇ ਕੰਮ ਕਰਨ ਨੂੰ ਸ਼ਰਮ ਆਉਂਦੀ ਹੈ ਜਿਹੜੀ ਅਸਲ ਗੱਲ ਹੈ ਹਾਂ ਇਹ ਹੈ ਵੀ ਐਤਕੀ ਬਜ਼ੁਰਗਾਂ ਨੇ ਇਹਨਾਂ ਨੇ ਖੜ ਕੇ ਲੋਨ ਮਾਫ਼ ਕਰਾ ਦੇਣਾ MSV ਦਵਾ ਦੇਣੀ ਹੈ ਪਰ ਜਿਹੜੇ ਸਾਡਾ ਯੂਥ ਹੈ ਉਹਨੂੰ 2 ਚੀਜ਼ਾਂ ਤੋਂ ਬਚਣਾ ਪਊਗਾ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਪਹਿਲੀ ਚੀਜ਼ ਹੈ ਨਸ਼ਿਆਂ ਤੋਂ ਦੂਰ ਰਹਿਣ ਦੂਜੀ ਚੀਜ਼ ਹੈ ਸਭ ਤੋਂ ਵੱਡੀ ਖਤਰਨਾਕ ਜਿਹੜੀ ਜ਼ਹਿਰ ਹੈ ਉਹ ਲੀਡਰਾਂ ਦੇ ਪਿੱਛੇ ਜਾਣਾ ਬੰਦ ਕਰ ਦੇਣ ਅਸੀਂ ਲੀਡਰਾਂ ਨਾਲ ਬਹੁਤ ਟਾਈਮ ਕੱਟਿਆ ਸਾਜੋ ਇਹ ਲਾ ਲਓ ਵੀ 87 ਤੋਂ ਲੀਡਰ ਨਾਲ ਚੱਲੇ ਆ ਰਹੇ ਹੈ ਪੈਸੇ ਵੀ ਆਪਣੇ ਕੋਲ ਬਥੇਰੇ ਖਰਚ ਲਏ ਟਾਈਮ ਵੀ ਬਥੇਰਾ ਦਿੱਤਾ ਪੈਸੇ ਲੀਡਰ ਨਹੀਂ ਦਿੰਦੇ ਪੈਸੇ ਮਗਰ ਜਾਂਦੇ ਲੀਡਰ ਮੈਂ ਇੱਕ ਗੱਲ ਕਹਿੰਦਾ ਤੁਸੀਂ ਵੀ ਉੱਥੇ ਹੀ ਰਹਿੰਦੇ ਆ ਮੈਂ ਵੀ ਉੱਥੇ ਹੀ ਰਹਿੰਦਾ ਕੋਈ ਕਿਸੇ ਨੂੰ ਨਹੀਂ ਦਿੰਦਾ ਭਰਾ ਆਪਣੇ ਘਰੋਂ ਮਿਹਨਤ ਕਰਕੇ ਕਮਾ ਕੇ ਖਾਣਾ ਹੀ ਪੈਂਦਾ ਪਰ ਇਹ ਪਰ ਨੁਕਸਾਨ ਕਿੱਥੇ ਹੈ ਪਲੱਸ 2 ਬੱਚਾ ਕਰਦਾ ਪਲੱਸ 2 ਦੇ ਬਾਅਦ ਲੀਡਰਾਂ ਦੇ ਲਾਗੇ ਲੱਗਣੇ ਸ਼ੁਰੂ ਹੋ ਜਾਂਦੇ ਆ ਨਵੇਂ ਨਵੇਂ ਚੌ 'ਚ ਘਰੋਂ ਤੇਲ ਫੂਕੋਗੇ ਮੋਟਰਸਾਈਕਲ ਚੱਕੋਗੇ ਸਾਰਾ ਦਿਨ ਉਹਨਾਂ ਨਾਲ ਰੈਲੀਆਂ 'ਚ ਜਾਣਗੇ ਲੱਭਣ ਵਾਲ ਨੂੰ ਕੁਛ ਨਹੀਂ ਮਿਲਦਾ ਟਾਈਮ ਵੇਸਟ ਕੰਮ ਕਰਨ ਤੋਂ ਪਲੱਸ 2 ਦਾ ਬੱਚਾ ਜਦ ਆਉਂਦਾ ਹੈ ਉਹਨੂੰ ਕਿਰਤ 'ਚ ਲਾਉਣਾ ਚਾਹੀਦਾ ਉਹ ਲੱਗ ਜਾਂਦਾ ਲੀਡਰਾਂ ਦੇ ਪਿੱਛੇ ਵਿਹਲੜ ਬਣੇ 'ਚ ਵਿਹਲੜ ਬਣੇ 'ਚ ਉਹ ਸਾਰੀ ਉਮਰ ਵਿਹਲੜ 'ਚ ਹੀ ਕੱਟ ਦਿੰਦਾ ਘਰ ਦੀ ਪੈਲੀ ਵੇਚੂ ਵੇਚ ਕੇ ਕਿਉਂਕਿ ਉਸਨੇ ਸਟੈਂਡਰਡ ਆਪਣਾ ਉਹੀ ਰੱਖਣਾ ਇਹਨੂੰ ਤਿਆਗਣਾ ਪੈਣਾ ਲੋਨ ਚੱਕਣੇ ਬੰਦ ਕਰਨੇ ਪੈਣੇ ਹੈ ਐਸ਼ ਪ੍ਰਸਤੀ ਬੰਦ ਕਰਨੀ ਪੈਣੀ ਹੈ ਮੈਂ ਤਾਂ ਕਹਿ ਰਿਹਾ ਵੀ ਹੁਣ ਬਜ਼ੁਰਗਾਂ ਨੇ ਮਾਫ਼ ਕਰਾ ਦੇਣਾ ਹੈ ਸਮੇਂ ਦੇ ਵਿੱਚ ਫਿਰ ਅਗਲੀ ਪੀੜ੍ਹੀ ਹੁਣ ਫਿਰ ਲੋਨ ਚੁੱਕੂਗੀ ਭਾਈ ਫਿਰ ਇਹ ਤਾਂ ਫਿਰ ਮਿੰਤਾ ਕਰਦੇ ਰਹੋ ਬਿਲਕੁਲ ਮਿਹਨਤ ਜ਼ਰੂਰ ਕਹਾਂ ਕਰਨੀ ਪਊਗੀ ਹੋਰ ਵੀਰ ਜੀ ਤੁਸੀਂ ਕਿੱਥੋਂ ਆਏ ਮੇਰੇ ਵੱਡੇ ਬ੍ਰਦਰ ਇਹਨਾਂ ਨੇ ਜੋ ਕਹਿ ਤਿਆ ਜੀ ਮੈਂ ਹੀ ਕਹਿ ਤਿਆ ਅਤੇ ਵੱਡੇ ਮੈਂ ਇਹਨਾਂ ਦੇ ਨਾਲ ਆਇਆ ਮੈਂ ਰਾਜਪੁਰੇ ਤੋਂ ਹਾਂਜੀ ਸੁਰਿੰਦਰ ਪਹਿਲਵਾਨ ਮੇਰਾ ਨਾਮ ਹੈ ਜੀ ਅਤੇ ਜੋ ਬਜ਼ੁਰਗ ਲੱਗੇ ਹੋਏ ਨੇ ਸਾਰੇ ਜਣੇ ਅਤੇ ਬਹੁਤ ਵੱਡੀ ਗੱਲ ਹੈ ਜੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਜਿਹੜੇ ਬੱਚੇ ਆ ਰਹੇ ਆ ਬਜ਼ੁਰਗ ਆ ਰਹੇ ਆ ਇੰਨੀ ਦੂਰ ਦੂਰ ਤੋਂ ਤਾਂ ਇਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਕਰਨੀ ਚਾਹੀਦੀ ਜਿਹੜੇ ਲੱਗੇ ਹੋਏ ਗੋਲੀਆਂ 13 ਤਰੀਕ ਨੂੰ ਜੋ ਕੁਛ ਹੋਇਆ ਸੀ ਵਰਤਾਰਾ ਵੇਖਿਆ ਸੀ ਤੁਸੀਂ ਉਹ ਭਾਵੇਂ ਸ਼ੰਭੂ ਬਾਰਡਰ ਹੋਵੇ ਜਾਂ ਖਨੌਰੀ ਤਸਵੀਰਾਂ ਤਾਂ ਵੇਖੀਆਂ ਹੋਣਗੀਆਂ ਘਰੇ ਨਹੀਂ ਉੱਥੇ ਬਿਲਕੁਲ ਦੇਖਿਆ ਦੇਖੋ ਅਸਲ ਦੇ ਵਿੱਚ ਆਪਾਂ ਆਪਸ ਖੜੇ ਹੈ ਭਾਈਚਾਰਾ ਆਪਣਾ ਹੈ ਦੇਸ਼ ਆਪਣਾ ਹੈ ਆਪਣੇ ਦੇਸ਼ 'ਚ ਅਸੀਂ ਰਹਿੰਦੇ ਹਾਂ ਅਤੇ ਕੀ ਗੱਲ ਗੋਲੇ ਸਾਡੇ 'ਤੇ ਹੀ ਚੱਲਣੇ ਆ ਦੇਖਿਆ ਪੂਰਾ ਇਹ ਰਜਮਾ ਪਰ ਘੱਟੋ ਘੱਟ ਇੱਕ ਸ਼ਰਮ ਆਉਣੀ ਚਾਹੀਦੀ ਹੈ ਬਜ਼ੁਰਗਾਂ ਦੇ ਸੱਟਾਂ ਲੱਗੀਆਂ ਉਹ ਸਾਡੇ ਭਰਾ ਨਹੀਂ ਹੈ ਮਾਵਾਂ ਦੇ ਸੱਟਾਂ ਲੱਗੀਆਂ ਬੱਚਿਆਂ ਦੇ ਸੱਟਾਂ ਲੱਗੀਆਂ ਹੁਣ ਮੈਂ ਅੱਜ ਸਵੇਰੇ ਦੇਖ ਰਿਹਾ ਸੋਸ਼ਲ ਮੀਡੀਆ 'ਤੇ ਦਿੱਲੀ ਬਾਰਡਰ ਦੇ ਉੱਤੇ ਪਤਾ ਨਹੀਂ ਇੱਥੇ ਵੀ ਨਾ ਲਾ ਦਿਆ ਹੋਵੇ ਕਹਿ ਰਿਹਾ ਇੱਕ ਇਹੋ ਜਿਹਾ ਯੰਤਰ ਲਾਇਆ ਜਿਹੜਾ ਕਿ ਸਮੁੰਦਰ 'ਚ ਚੱਲਦਾ ਹੈ ਸਾਇਰਨ ਹੁੰਦਾ ਉਹ ਇੰਨੀ ਕੁ ਆਵਾਜ਼ ਕਰਦਾ ਕਿ ਕੰਨ ਬੋਲੇ ਹੋ ਜਾਣੇ ਆ ਕਈਆਂ ਬਿਮਾਰੀਆਂ ਲਾਇਆ ਪਰਦੇ ਪੜ ਜਾਣੇ ਉਹ ਕਹਿੰਦੇ 4 ਕਿਲੋਮੀਟਰ ਖਿੜਕੀਆਂ ਸ਼ੀਸ਼ੇ ਟੁੱਟ ਜਾਣੇ ਜਿਸ ਟਾਈਮ ਉਹ ਵੱਜਣਾ ਹੈ ਇਹ ਕਿਆ ਚੀਜ਼ਾਂ ਆਪਣੇ ਲੋਕਾਂ 'ਤੇ ਯੂਜ ਹੋਣੀਆਂ ਇਹ ਤਾਂ ਫਿਰ ਸਭ ਤੋਂ ਵੱਡੀ ਬੇਇਨਸਾਫੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ ਹੈ ਆਪਣਾ ਹੱਕ ਮੰਗ ਰਹੇ ਆ ਹਾਂ ਤੁਸੀਂ ਐਵੇਂ ਕਰੋ ਸਾਰੇ ਪੈਸੇ ਕਾਰਪੋਰੇਟ ਘਰਾਨੇ ਦੇ ਜਿੰਨੇ ਮਾਫ਼ ਕਰਿਆ ਦੇਸ਼ 'ਚ ਖਜ਼ਾਨੇ 'ਚ ਵਾਪਸ ਲਿਆਓ ਕਿਸਾਨ ਵੀ ਨਹੀਂ ਲੈਂਦੇ
ਇਹ ਆਪਣੀ ਕਿਰਤ ਕਰਕੇ ਖਾ ਲੂੰਗਾ ਚਾਹੇ ਭੁੱਖੇ ਮਰ ਜਾਣਾ ਪਰ ਉਹਨਾਂ ਤੋਂ ਵਾਪਸ ਲਓ ਸਾਰੀ ਇੰਡਸਟਰੀ ਸਵੇਰੇ ਨਾਲ ਬੰਦ ਹੋ ਜਾਏ ਹਿੰਦੁਸਤਾਨ ਕੰਗਾਲ ਹੋਏ ਮੈਨੂੰ ਫੜ ਲਿਓ ਕਿਸਾਨ ਕੰਗਾਲ ਹੋਏ ਵਾ ਉਹਨੂੰ ਦਿਓ ਨਾ ਜਿਹੜੇ ਕੰਗਾਲ ਇੰਡਸਟਰੀ ਵਾਲੇ ਹੋਏ ਆ ਤੁਸੀਂ ਉਹਦੀ ਮਦਦ ਕੀਤੀ ਹੈ ਕਿਸਾਨ ਕੰਗਾਲ ਹੋ ਰਹੇ ਇਹਦੀ ਵੀ ਮਦਦ ਕਰੋ ਫਰਜ਼ ਨਹੀਂ ਬਣਦਾ ਇਹ ਤਾਂ ਪੰਜਾਬੀ ਹੈ ਜਿੱਥੇ ਸੁੱਤੇ ਪਏ ਆ ਕਿਤੇ ਵੀ ਪਏ ਆ ਜਦ ਅਣਖ ਦੀ ਲੜਾਈ ਆ ਜਾਊ ਚਾਹੇ ਕੋਈ ਸ਼ਹਿਰ 'ਚ ਬੈਠਿਆ ਚਾਹੇ ਕੋਈ ਪਿੰਡ 'ਚ ਬੈਠਿਆ ਚਾਹੇ ਕੋਈ ਡੇਰੇ 'ਚ ਬੈਠਿਆ ਆਊ ਬਾਰਡਰ 'ਤੇ ਧੰਨਵਾਦ ਵੀਰੋ ਹੋਰ ਜੀ ਠੀਕ ਹੋ ਤੁਸੀਂ ਕਿੱਥੋਂ ਆਏ ਹੋ ਜੀ ਅਸੀਂ ਮੰਡਵਾਲ ਸੇ ਆਏ ਹਾਂ ਮੰਡਵਾਲ ਕਿੱਥੇ ਪੈਂਦਾ ਹਰਿਆਣੇ 'ਚ ਕਿ ਪੰਜਾਬ 'ਚ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਹੀ ਅੱਛਾ ਜ਼ਿਲ੍ਹਾ ਕਿਹੜਾ ਵਾ ਮਹਾਰਾਜ ਜ਼ਿਲ੍ਹਾ ਸੰਭਲ ਤੇ ਕੀ ਕਰਦੇ ਹੁੰਦੇ ਆ ਤੁਸੀਂ ਅਸੀਂ ਖੇਤੀਬਾੜੀ ਦਾ ਕੰਮ ਕਰਦੇ ਹਾਂ ਅਸੀਂ ਆਹੋ ਅੱਜ ਨਾਲ ਆਏ ਹੋ ਕਿਸਾਨ ਆਹੋ ਨਾਲ ਆਏ ਹਾਂ ਲੰਗਰ ਬਣਾ ਲੰਗਰ ਮੈਂ ਲੰਗਰ ਆਹੋ ਕੀ ਵਰਤਾਉਂਦੇ ਹੁੰਦੇ ਲੰਗਰ 'ਚ ਬਣਾਉਂਦੇ ਆ ਸਬਜ਼ੀ ਆ ਰੋਟੀਆਂ ਪਕਾਉਂਦੀਆਂ ਬਸ ਅਸੀਂ ਨਹੀਂ ਪਕਾਉਂਦੇ ਕੁਛ ਵੀ ਹੁਣ ਨਾਲ ਆਏ ਆ ਨਾਲ ਆਏ ਉਹਨਾਂ ਦੇ ਤੁਸੀਂ ਸੇਵਾ ਕਰਦੇ ਆ ਤੁਸੀਂ ਨਾਲ ਹੈ ਉਮਰ ਕਿੰਨੀ ਤੇਰੀ ਬੇਟਾ ਐ 1500 ਸਾਲ 1500 ਸਾਲ ਆ ਤੇ ਪਰਿਵਾਰ ਕੀ ਕਰਦਾ ਬਾਕੀ ਬਾਕੀ ਪਰਿਵਾਰ ਦਾ ਕੰਮ ਹੀ ਕਰਦੇ ਆ ਖੇਤੀਬਾੜੀ ਦਾ ਹੀ ਸਾਰੇ ਆਓ ਪਤਾ ਕੀ ਹੋ ਰਿਹਾ ਜੋ ਇੱਥੇ ਬਾਰਡਰ ਤੇ ਹੋ ਰਿਹਾ ਇਹਦੇ ਬਾਰੇ ਪਤਾ ਆਓ ਕਿਸਾਨ ਅੰਦੋਲਨ ਹੋ ਰਿਹਾ ਹੋਰ ਕੀ ਕਿਸਾਨ ਬਾਬਾ ਜੀ ਕਹਿੰਦੇ ਕਿਸਾਨ ਅੰਦੋਲਨ ਹੋ ਰਿਹਾ ਕਹਿੰਦਾ ਹੋਰ ਕੀ ਹੋ ਰਿਹਾ ਸਾਡੀ ਹੀਰੀ ਹੋਣੀ ਆ ਜੀ ਇਹੀ ਆਉਣਗੇ ਆਉਣ ਵਾਲੇ ਸਮੇਂ 'ਚ ਤੇ ਇਹਨਾਂ ਨੂੰ ਸਰਕਾਰਾਂ ਨੂੰ ਨਾ ਸਵੇਰੇ ਵੀ ਇਸ ਬੇੜੇ ਨੂੰ ਆਵਾਜ਼ ਮਾਰੀ ਸੀ ਤੇ ਉਸ ਸਮੇਂ ਥੋੜ੍ਹਾ ਜਿਹਾ ਕੰਨੀ ਕਤਰਾ ਗਿਆ ਪਰ ਹੌਲੀ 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 ਮੇਰੇ ਕੋਲ ਲਾਗੇ ਪਹੁੰਚ ਗਿਆ ਬਹੁਤ ਵਧੀਆ ਲੱਗਾ ਬੇਟਾ ਤੇਰੇ ਨਾਲ ਗੱਲ ਕਰਕੇ ਕਿਉਂਕਿ ਇਹ ਹੱਕੀ ਮੰਗਾਂ ਦੀ ਗੱਲ ਹੋ ਰਹੀ ਆ ਹੱਕੀ ਮੰਗਾਂ ਕਿਸਾਨਾਂ ਵੱਲੋਂ ਮੰਗੀਆਂ ਜਾ ਰਹੀਆਂ ਤੇ ਕੇਂਦਰ ਦੇ ਨਾਲ ਮੀਟਿੰਗ ਵੀ ਚੱਲ ਰਹੀ ਆ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਥੋੜ੍ਹੀਆਂ ਸਾਂਝੀਆਂ ਕਰ ਦਿੰਦੇ ਅਮਨ ਅਗਲੇ ਪਾਸੇ ਆ ਜਾਓ ਕਿਉਂਕਿ ਉੱਧਰ ਤੇ ਕੰਡਿਆਲੀ ਤਾਰ ਲੱਗੀ ਆ ਤੇ ਇਹ ਕੋਈ ਨਹੀਂ ਰੱਸੀ ਆ ਰੱਸੀ ਟੱਪ ਕੇ ਮਾੜਾ ਜਿਹਾ ਆ ਜਾਓ ਹਾਂਜੀ ਹੋਰ ਜੀ ਥੋੜ੍ਹਾ ਜਿਹਾ ਪਿੱਛੇ ਆਪਾਂ ਗੱਲਬਾਤ ਕਰਦੇ ਨਾਲੇ ਸਭ ਚੱਲ ਰਹੀ ਗੱਲ ਆ ਜੀ ਅਸੀਂ ਰਾਜਸਥਾਨ ਤੋਂ ਆ ਜੀ ਹਨੂਮਾਨਗੜ੍ਹ ਡਿਸਟ੍ਰਿਕਟ ਪੀਲੀ ਬੰਗਾ ਤੋਂ ਤੇ ਰਾਜਸਥਾਨ ਤੋਂ ਉਧਰਲੇ ਪਾਸੇ ਦੀ ਆਈਦਾ ਕਿ ਇੱਧਰ ਕਿੱਧਰ ਦੀ ਆ ਗਏ ਤੁਸੀਂ ਹੋਰ ਰਸਤਾ ਹਾਂਜੀ ਪੰਜਾਬੀ ਜੀ ਇੱਧਰ ਦੀ ਰਸਤਾ ਹੋਰ ਨਹੀਂ ਜੀ ਪੰਜਾਬੀ ਜੀ ਆਏ ਉਹ ਚੀਜ਼ ਨੂੰ ਕਿਵੇਂ ਵੇਖਦੇ ਆ ਸਾਹਮਣੇ ਸਾਹਮਣੇ ਜੋ ਹੋ ਰਿਹਾ ਜੋ ਬੰਦ ਕੀਤਾ ਹੋਇਆ ਬੰਦ ਤਾਂ ਗਲਤ ਕੀਤਾ ਜੀ ਹਾਂਜੀ ਕਿੰਨੇ ਕੁ ਜਣੇ ਆਏ ਹੋ ਰਾਜਸਥਾਨ ਅਸੀਂ 40-50 ਜਣੇ ਆਏ ਆ ਜੀ ਸਾਡੀ ਇੱਕ ਮਤਲਬ ਸਾਡੀ ਵੀ ਇੱਕ ਜਥੇਬੰਦੀ ਬਣੀ ਹੈ ਕਿਸਾਨ ਮਜ਼ਦੂਰ ਸਮਿਤੀ ਜੀ ਕਿਸ ਨਾਮ ਤੋਂ ਉਹਦੇ ਨਾਲ ਅਸੀਂ ਆਏ ਆ ਸਾਡੇ ਰਣਜੀਤ ਸਿੰਘ ਰਾਜੂ ਸਾਡੇ ਸਹਿਯੋਗਕ ਹੈ ਇਹ ਪਾਰਟੀ ਪ੍ਰਧਾਨ ਹੈ ਉਹਨਾਂ ਦੇ ਨਾਲ ਅਸੀਂ ਆਏ ਹਾਂ ਪਿੱਛੇ ਟਰੈਕਟਰ ਟਰਾਲੀਆਂ ਹੋਰ ਆ ਰਹੀਆਂ ਸਾਡੀਆਂ ਤਿਆਰ ਹੋ ਜਾਂਦੀਆਂ ਅਸੀਂ 4-5 ਟਰੈਕਟਰ ਟਰਾਲੀਆਂ ਤੇ ਗੱਡੀਆਂ ਲੈ ਕੇ ਆ ਗਏ ਹਾਂ ਤੁਸੀਂ ਹੁਣ ਇੱਧਰ ਦੀ ਆਣ ਕੇ ਤੇ ਇਸ ਕਾਫਲੇ ਨਾਲ ਰਲ ਗਏ ਹਾਂਜੀ ਅਸੀਂ ਪੰਜਾਬ ਵਾਲੇ ਦੀ ਹੈਲਪ ਵਾਸਤੇ ਨਾਲ ਆਏ ਹਾਂ ਲੱਗਦਾ ਤੁਹਾਨੂੰ ਜਿਹੜਾ ਮੀਟਿੰਗ ਦਾ ਦੌਰ ਵੀ ਚੱਲ ਰਿਹਾ ਵਾ ਆਪਣ ਸਾਹਮਣੇ ਗੱਲਬਾਤ ਹੋ ਰਹੀ ਆ ਕੇਂਦਰ ਆਣ ਕੇ ਬਿੰਦੀ ਆ ਮੁੱਖ ਮੰਤਰੀ ਸਾਹਿਬ ਵਿਚੋਲੇ ਬਣ ਕੇ ਵਿੱਚ ਬਹਿ ਜਾਂਦੇ ਆ ਪਰ ਜੇ ਸਹਿਮਤੀ ਨਹੀਂ ਬਣੀ ਪੂਰੀ ਅਜੇ ਕਿਵੇਂ ਵੇਖਦੇ ਸੀ ਬਾਕੀ ਦਾ ਹੀ ਪੂਰਾ ਤਾਂ ਹੁਣ ਜਿਹੜੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਜਾਂਦੇ ਆ ਉਹਨਾਂ ਨੂੰ ਜ਼ਿਆਦਾ ਧਿਆਨ ਹੈ ਬਾਕੀ ਅਸੀਂ ਉਹਨਾਂ ਦੀ ਅਗਵਾਈ ਹੇਠਾਂ ਜੋ ਸਾਨੂੰ ਉਹ ਕਹਿਣਗੇ ਜਦੋਂ ਵੀ ਕਹਿਣਗੇ ਹਾਂ ਜ਼ਰੂਰ ਵਧਾਂਗੇ ਜੀ ਇਹ ਕਹਿ ਤਾਂ ਉਹਨਾਂ ਨੇ ਕਿ ਗਾਂ ਵਧਣਾ ਤੇ ਵਧੋਗੇ ਨਾਲ ਤਵਾਂ ਨਾਲ ਕਿਉਂਕਿ ਪੰਜਾਬ ਦੇ ਜਥੇਬੰਦੀ ਨੇ ਕਿਹਾ ਕਿ 21 ਤਰੀਕ ਨੂੰ 11 ਵਜੇ ਜੇ ਕੋਈ ਗੱਲਬਾਤ ਨਹੀਂ ਹੁੰਦੀ ਤੇ ਗਾਂ ਵਧਣਾ ਪੰਜਾਬ ਦੇ ਜਥੇਬੰਦੀਆਂ ਦੇ ਨਾਲ ਹੀ ਸਾਡੇ ਜਥੇਬੰਦੀ ਇਹਨਾਂ ਦੇ ਨਾਲ ਹੀ ਸਾਡਾ ਫਲੈਗ ਲੱਗਿਆ ਹੋਇਆ ਜੀ ਜੀਕੇਐਸ ਦਾ ਫਲੈਗ ਵੀ ਨਾਲ ਲੱਗਿਆ ਹੋਇਆ ਜਿਵੇਂ ਉਹ ਕਹਿਣਗੇ ਜੋ ਸਾਨੂੰ ਆਦੇਸ਼ ਦੇਣਗੇ ਅਸੀਂ ਉਹਨਾਂ ਦੇ ਨਾਲ ਪੂਰੇ ਫੁੱਲ ਚੜਾਵਾਂਗੇ ਜੀ ਇਹਨਾਂ ਨੇ ਤਾਂ ਦੋ ਬਣਾ ਰੱਖਿਆ ਵੀ ਪੰਜਾਬ ਨੂੰ ਹੀ ਜੀ ਆਪਣੇ MSP ਚਾਹੀਦੀ ਹੈ ਵੀ ਰਾਜਸਥਾਨ ਨੂੰ ਤੇ ਹੋਰ ਨੂੰ ਨਹੀਂ ਚਾਹੀਦੀ ਸਾਰੇ ਦੇਸ਼ ਨੂੰ ਚਾਹੀਦੀ ਹੈ ਪਰੰਤੂ ਸਰਕਾਰ ਇਹ ਕਹਿ ਰਹੀ ਹੈ ਵੀ ਕੱਲੀ ਪੰਜਾਬ ਮੰਗ ਰਹੀ ਹੈ ਕਿਹੜੀ ਜਗ੍ਹਾ ਰਾਜਸਥਾਨ ਤੋਂ ਆਏ ਰਾਜਸਥਾਨ ਤੋਂ ਜੀ ਹਨੂਮਾਨਗੜ੍ਹ ਡਿਸਟ੍ਰਿਕਟ ਸਾਡੇ ਵੀ ਉੱਥੇ BJP ਸਰਕਾਰ ਆਈ ਧੱਕਾ ਕਰ ਰਹੀ ਹੈ ਸਾਨੂੰ ਨਿਕਲ ਨਹੀਂ ਦੇ ਰਹੀ ਅਸੀਂ ਉੱਥੋਂ ਚੋਰੀ ਛੁਪੇ ਪਤਲੀ ਬੈਰੀਅਰ ਤੋਂ ਹੋ ਕੇ ਇੱਧਰ ਦੀ 500 ਕਿਲੋਮੀਟਰ ਘੁੰਮ ਕੇ ਆਏ ਹਾਂ ਆਉਣ ਕਿਉਂ ਨਹੀਂ ਦਿੰਦੇ ਹੋ ਕਾਰਨ ਕੀ ਕਹਿੰਦੇ ਨਹੀਂ ਜਾਣਾ ਧਰਨੇ ਤੇ ਨਹੀਂ ਜਾਣਾ ਜਿੱਥੇ ਵੀ BJP ਸਰਕਾਰ ਆ ਉਹ ਇਹ ਕਹਿ ਰਹੀ ਹੈ ਵੀ ਧਰਨੇ ਤੇ ਨਹੀਂ ਜਾਣ ਦਿੰਦੇ ਹਰਿਆਣੇ 'ਚ ਵੀ ਇਦਾਂ ਹੀ ਆਵਾਜ਼ ਦਿੱਤੀ ਜਾਂਦੀ ਆ ਸਪੀਕਰਾਂ ਦੇ ਵਿੱਚ ਕਿ ਅੱਗੇ ਨਾ ਜਾਓ ਤੁਸੀਂ ਉਧਰਲੇ ਪਾਸੇ ਨਾ ਜਾਓ ਤੇ ਰਾਜਸਥਾਨ 'ਚ ਇਦਾਂ ਹੀ ਕਿਹਾ ਰਾਜਸਥਾਨ 'ਚ ਵੀ ਆਹੀ ਚੱਲ ਰਿਹਾ ਜੀ ਸਾਰਾ ਵੱਡੇ ਵੱਡੇ ਪੱਥਰ ਲਾ ਕੇ ਵੱਡੇ ਵੱਡੇ ਸ਼ਹਿਰਾਂ 'ਚ ਬੰਦ ਕਰ ਰੱਖਿਆ ਜਿੰਨੇ ਬੈਰੀਅਲ ਹੈ ਜਿਵੇਂ ਸਾਡੇ ਸਾਧੂ ਵਾਲਾ ਬੈਰੀਅਲ ਹੈ ਗੰਗਾਨਗਰ ਪਤਲੀ ਬੈਰੀਅਲ ਹੈ ਇਹਨਾਂ ਤੇ ਵੱਡੇ ਵੱਡੇ ਪੱਥਰ ਲਾ ਕੇ ਬੰਦ ਕਰ ਰੱਖਿਆ ਅਸੀਂ ਹੁਣ ਵਿਚਾਲੜੇ ਪੁਲ ਦੇ ਉੱਤੋਂ ਦੀ ਕਿਤੋਂ ਦੀ ਚੋਰੀ ਛੁਪੇ ਨਿਕਲ ਕੇ ਆਏ ਹਾਂ ਪੰਜਾਬ 'ਚ ਆਉਣ ਵਾਸਤੇ ਤੁਹਾਨੂੰ ਚੋਰੀ ਛੁਪੇ ਆਉਣਾ ਪਿਆ ਹਾਂਜੀ ਇਹ ਸਰ ਤੁਸੀਂ ਕਿਸਾਨ ਹੋ ਕਿਸਾਨ ਆ ਅਸੀਂ ਜੀ ਹੁਣ ਸਾਡੇ ਉੱਥੇ ਲਾਠੀਚਾਰਜ ਹੋਇਆ ਆਪਣੇ ਹਨੂਮਾਨਗੜ੍ਹ ਦੇ ਵਿੱਚ 16 ਤਰੀਕ ਨੂੰ ਉਹਦਾ ਸਾਡਾ ਧਰਨਾ ਹੈ ਪਰਸੋਂ 20 ਤਰੀਕ ਦਾ ਕੱਲ੍ਹ ਨੂੰ ਉੱਥੇ ਬਹੁਤ 307 ਦੇ ਪਰਚੇ ਹੋਏ ਆ ਸਾਡੇ ਸਾਰਿਆਂ ਦੇ ਕਿਹਨਾਂ ਦੇ ਹੋਇਆ ਕਿਸਾਨਾਂ ਦੇ ਕਿਸਾਨਾਂ ਦੇ ਜੀ ਉਹ ਪ੍ਰੋਟੈਸਟ ਕਰ ਰਹੇ ਸੀ 16 ਦਾ ਬੰਦ ਸੀ ਨਾ ਬੰਦ ਦੇ ਵਿੱਚ ਪ੍ਰੋਟੈਸਟ ਕਰ ਰਹੇ ਸੀ ਉੱਥੇ ਲਾਠੀਚਾਰਜ ਕਰਤਾ ਕਈਆਂ ਦੇ ਸੱਟਾਂ ਵੱਜੀਆਂ ਕਈਆਂ 307 ਦੇ ਪਰਚੇ ਹੋ ਗਏ ਹਾਂਜੀ ਉਹ ਪਰਚੇ ਨੂੰ ਕੈਂਸਲ ਕਰਾਉਣ ਵਾਸਤੇ ਕੱਲ੍ਹ ਦਾ ਉੱਥੇ ਇਕੱਠ ਰੱਖਿਆ ਬਹੁਤ ਜ਼ਿਆਦਾ
ਰਾਜਸਥਾਨ ਜੀ ਹਰਮਾਨ ਜਗਵੀਰ ਸਿੰਘ ਇਸ ਚੀਜ਼ ਨੂੰ ਕਿਵੇਂ ਵੇਖਦੇ ਆ ਜੋ ਕੁਛ ਹੋ ਰਿਹਾ ਸ਼ੰਭੂ ਜਾਂ ਖਨੌਰੀ ਇਹ ਬਹੁਤ ਮੰਦਭਾਗੀ ਕਿਸਾਨਾਂ ਵਾਸਤੇ ਹੈ ਜੀ ਵੀ ਕਿਸਾਨਾਂ ਦੀ ਕਿਸਮਤ ਮਾੜੀ ਹੈ ਐਮ ਐਸ ਪੀ ਤਾਂ ਸਾਰੀ ਹਰੇਕ ਫਸਲ 'ਤੇ ਚਾਹੀਦੀ ਹੈ ਜੀ ਕੁਛ ਕਿਸਾਨਾਂ ਨਾਲ ਸਹਿਮਤੀ ਹੋਈ ਆ ਕੇਂਦਰ ਦੀ ਉਹਨੂੰ ਕਿਵੇਂ ਵੇਖਦੇ ਆ ਕਿ ਉਹ ਸਹਿਮਤੀ ਬਣ ਜੂਗੀ ਬਾਕੀ ਵੀ ਫਸਲਾਂ ਦੇ ਉੱਤੇ ਸ਼ਾਇਦ ਕੁਛ ਫਸਲਾਂ ਦੇ ਉੱਤੇ ਮੱਕੀ ਤੇ ਹੋ ਰਹੀ ਆ ਸ਼ਾਇਦ ਕਪਾਹ ਤੇ ਜਾਂ ਕੁਛ ਦਾਲਾਂ ਦੇ ਉੱਤੇ ਐਮ ਐਸ ਪੀ ਦੀ ਗੱਲ ਹੋ ਰਹੀ ਹੈ ਕੀ ਲੱਗਦਾ ਸਾਰੀਆਂ ਫਸਲਾਂ 'ਚ ਚਾਹੀਦੀ ਕਿ ਇੰਨੀਆਂ ਫਸਲਾਂ ਦਾ ਮਿਲ ਜੂ ਕੋਈ ਚੱਕਰ ਨਹੀਂ ਬਹੁਤ ਇੰਨੀ ਸਾਰੀਆਂ ਚਾਹੀਦੀ ਹੈ ਜਿਵੇਂ ਸਾਡੇ ਸਰੋਂ ਵੀ ਜ਼ਿਆਦਾ ਹੁੰਦੀ ਹੈ ਜੀ ਰਾਜਸਥਾਨ 'ਚ ਗਵਾਰ ਵੀ ਜ਼ਿਆਦਾ ਹੁੰਦਾ ਜੀ ਉਹ ਤੇ ਵੀ ਚਾਹੀਦੀ ਐਮ ਐਸ ਪੀ ਸੋਇਆਬੀਨ ਵੀ ਜ਼ਿਆਦਾ ਹੁੰਦੀ ਹੈ ਰਾਜਸਥਾਨ 'ਚ ਬਾਜਰਾ ਵੀ ਹੁੰਦਾ ਜੀ ਸਾਡੇ ਤਾਂ ਵੱਧ ਅੰਦੋਲਨ ਅੰਦੋਲਨ ਨੂੰ ਵੇਖ ਰਹੇ ਵੀ ਜੋ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਆ ਉਹ ਜਿਹੜੀ ਸਾਡੀ ਕੋਈ ਖਾਸ ਮੰਗ ਤਾਂ ਹੈ ਨਹੀਂ ਵੀ ਸਾਨੂੰ ਦੇਸ਼ ਵੰਡ ਕੇ ਦੇ ਦੇ ਉਹ ਸਾਡੀ ਜ਼ਿਮੀਂਦਾਰਾਂ ਦੀ ਮੰਗ ਆ ਪਿਛਲੇ ਸਾਲ ਵੀ ਬੈਠੇ ਰਹੇ ਐਤਕੀ ਵੀ ਖੱਜਲ ਖੁਆਰ ਹੋ ਰਹੇ ਮੇਰਾ ਟਵਾਣਾ ਪਿੰਡ ਆ ਅਸੀਂ ਛੋਟਾ ਜਿਹਾ ਪੁਲ ਲਾਇਆ ਹੋਇਆ ਉੱਥੇ ਸਾਰੀ ਟ੍ਰੈਫਿਕ ਲੰਘ ਰਹੀ ਹੈ ਸਾਡੇ ਪਿੰਡ ਦੇ ਨੌਜਵਾਨ ਸੇਵਾ ਕਰ ਰਹੇ ਹਨ ਇੱਥੇ ਵੀ ਅਸੀਂ ਦੋ ਟਾਈਮ ਦੁੱਧ ਪਹੁੰਚਾ ਰਹੇ ਹਾਂ ਹਾਂ 13 ਤਰੀਕ ਨੂੰ ਹੋਇਆ ਉਹਨੂੰ ਕਿਵੇਂ ਵੇਖਦੇ ਇੱਥੇ ਜਾਂ ਖਨੌਰੀ ਬਾਰਡਰ ਦੀ ਗੱਲ 13 ਤਰੀਕ ਨੂੰ ਜਿਹੜਾ ਕੁਝ ਹੋਇਆ ਇਹ ਹਰਿਆਣਾ ਸਰਕਾਰ ਹੈ ਖੱਟੜ ਇਹ ਸੱਤਾ ਦਾ ਨਸ਼ਾ ਇਹਨੂੰ ਇਸ ਤਰ੍ਹਾਂ ਜ਼ਿਮੀਂਦਾਰਾਂ ਦੇ ਬੰਬ ਫੈਂਕੇ ਗਏ ਤੇ ਪਲਾਸਟਰ ਦੀ ਗੋਲੀਆਂ ਸਾਡੇ ਵੀ ਰਿਸ਼ਤੇਦਾਰਾਂ ਦੇ ਬਹੁਤ ਲੱਗੀਆਂ ਨੁਕਸਾਨ ਹੋਇਆ ਇਸ ਦੀ ਇਹ ਨੀਤੀ ਵੀ ਬੜੀ ਭੈੜੀ ਨੀਤੀ ਆ ਬਾਬਾ ਜੀ ਕਹਿੰਦੇ ਕਿ ਸਰਕਾਰਾਂ ਦੀ ਨੀਤੀ ਭੈੜੀ ਆ ਕਿਉਂਕਿ ਉਦੋਂ ਜੋ ਕੁਛ ਵਰਤਾਰਾ ਹੋਇਆ ਉਹ ਮੰਦਭਾਗਾ ਵਰਤਾਰਾ ਸੀ ਹੋਰ ਜੀ ਚੜ੍ਹਦੀ ਕਲਾ ਚੋਂ ਹਾਂਜੀ ਹਾਂਜੀ ਚੜ੍ਹਦੀ ਕਲਾ ਜੀ ਮੈਂ ਚੰਡੀਗੜ੍ਹ ਤੋਂ ਆਇਆ ਜੀ ਸੈਕਟਰ 47 ਤੋਂ ਹਾਂਜੀ ਐਕਸਰਸਮੈਨ ਜੋਗਿੰਦਰ ਸਿੰਘ ਜੋਗਿੰਦਰ ਸਿੰਘ ਨੂੰ ਕਿਵੇਂ ਵੇਖ ਰਹੇ ਇਸ ਵਰਤਾਰੇ ਨੂੰ ਸਾਰੇ ਨੂੰ ਇਹ ਅਸੀਂ ਕਹਿੰਦੇ ਵੀ ਜੋ ਹਰਿਆਣਾ ਸਰਕਾਰ ਖੱਟਰ ਸਰਕਾਰ ਕਰ ਰਹੀ ਹੈ ਇਹ ਅੱਛਾ ਨਹੀਂ ਹੈ ਕਿਸਾਨਾਂ ਵਾਸਤੇ ਜੋ ਵੀ ਉਹਨਾਂ ਦੀਆਂ ਮੰਗਾਂ ਇਹਨਾਂ ਨੂੰ ਮੋਦੀ ਸਰਕਾਰ ਨੂੰ ਸੈਂਟਰ ਸਰਕਾਰ ਨੂੰ ਸੁਣਨੀਆਂ ਚਾਹੀਦੀਆਂ ਨੇ ਇਹਨਾਂ ਦੀਆਂ ਜੋ ਵੀ ਮੰਗਾਂ ਨੇ ਐਮ ਐਸ ਪੀ ਹੈ ਜੋ ਵੀ ਦੇਣੀ ਆ ਮਜ਼ਦੂਰਾਂ ਦੀ ਆ ਕਰਜ਼ਾ ਮਾਫ਼ੀ ਹੋਰ ਜੋ ਵੀ ਹੈ ਇਹਨਾਂ ਨੂੰ ਸਾਰਾ ਇਹ ਸੁਣਨਾ ਚਾਹੀਦਾ ਸਰਕਾਰ ਨੂੰ ਬੈਠ ਕੇ ਜੋ ਵੀ ਬੈਠਕਾਂ ਕਰ ਰਹੇ ਹਾਂ ਇਹ ਬੈਠਕਾਂ ਬੇਸ਼ਕ ਨਹੀਂ ਜਾਣੀ ਚਾਹੀਦੀਆਂ ਇਹਨਾਂ ਦਾ ਜਲਦੀ ਤੋਂ ਜਲਦੀ ਇਹਨਾਂ ਨੂੰ ਨਿਬੇੜਾ ਕਰਨਾ ਚਾਹੀਦਾ ਬਿਲਕੁਲ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਬਾਬਾ ਜੀ ਕਹਿੰਦੇ ਕਿ ਇਹ ਬੇਸਿੱਟਾ ਨਾ ਹੋਣ ਤੇ ਇਸ ਚੀਜ਼ ਦਾ ਨਿਬੇੜਾ ਹੋਵੇ ਨਿਬੇੜਾ ਚੌਥੇ ਗੇੜ ਦੀ ਮੀਟਿੰਗ 'ਚ ਵੀ ਨਹੀਂ ਹੋਇਆ ਵੈਸੇ ਤੇ ਚੌਥੇ ਗੇੜ ਦੀ ਮੀਟਿੰਗ ਵੀ ਹੋ ਚੁੱਕੀ ਆ ਜੇ ਨਿਬੇੜਾ ਨਹੀਂ ਹੋਇਆ ਆਸ ਵੀ ਰੱਖੀ ਜਾ ਰਹੀ ਹੈ ਕਿ ਸ਼ਾਇਦ ਜਿਹੜੇ 2 ਦਿਨ ਆ ਅੱਜ ਦਾ ਤੇ ਕੱਲ ਦਾ ਜਿਹੜੇ ਆਪਾਂ 19 ਤਰੀਕ ਦੀ ਗੱਲ ਕਰੀਏ ਜਾਂ 20 ਤਰੀਕ ਦੀ ਗੱਲ ਕਰੀਏ ਸ਼ਾਇਦ ਕੋਈ ਨਾ ਕੋਈ ਹੱਲ ਨਿਕਲੇ ਤੇ ਜੇ ਕਹਿੰਦੇ ਹੱਲ ਨਾ ਨਿਕਲਿਆ ਤੇ ਫਿਰ ਇੱਕੀ ਨੂੰ ਭੰਦੇਰ ਸਾਹਿਬ ਕਹਿੰਦੇ ਕਿ ਅਸੀਂ ਅਗਲੇ ਪਾਸੇ ਨੂੰ ਚਾਲੇ ਪਾ ਦੇਣੇ ਆ ਉਧਰ ਖਨੌਰੀ ਹੋਵੇ ਭਾਵੇਂ ਸ਼ੰਭੂ ਪੂਰਾ ਇਸ ਟਾਈਮ ਤੇ ਪੰਜਾਬ ਤਕਰੀਬਨ ਬੰਦ ਹੋਇਆ ਪਿਆ ਕਿਉਂਕਿ ਜੇ ਆਪਾਂ ਇਧਰਲੇ ਪਾਸੇ ਰਾਜਧਾਨੀ ਦਿੱਲੀ ਦੀ ਗੱਲ ਕਰਦੇ ਹਾਂ ਉਧਰਲੇ ਪਾਸਿਓ ਇਧਰ ਵਾਲੇ ਰਸਤੇ ਬੰਦ ਹੋਏ ਪਏ ਆ ਕੁਝ ਪਿੰਡਾਂ ਪੁੰਡਾਂ ਦੇ ਰਸਤੇ ਆ ਜਿਹਦੇ ਹਰਿਆਣੇ ਤੋਂ ਜਾਂ ਦਿੱਲੀ ਤੋਂ ਲੋਕ ਆਉਂਦੇ ਆ ਉਹ ਖੱਜਲ ਖਰ ਹੋ ਕੇ ਲੰਘਦੇ ਆ ਸਰਕਾਰ ਵੱਲੋਂ ਰੋਕਿਆ ਜ਼ਰੂਰ ਜਾ ਰਿਹਾ ਇੱਥੇ ਹੋਰ ਵੀ ਵੀਰ ਸਾਡੇ ਨਾਲ ਹੋਰ ਜੀ ਠੀਕ ਹੋ ਤੁਸੀਂ ਬਹੁਤ ਵਧੀਆ ਜੀ ਬਹੁਤ ਵਧੀਆ ਅਸੀਂ ਚੰਡੀਗੜ੍ਹ ਤੋਂ ਜੀ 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 ਵੇਖਣ ਵਾਸਤੇ ਪਹੁੰਚੇ ਹੋ ਆ ਜਾਓ ਭੈਣੇ ਲੱਗ ਗਏ ਆਜੋ ਆਜੋ ਹਾਂਜੀ ਹਾਂਜੀ ਅਸੀਂ ਦੇਖ ਰਹੇ ਹਾਂ ਵੀ ਗੌਰਮੈਂਟ ਕਿਵੇਂ ਆਪਣੇ ਨਾਲ ਆਪਣੇ ਹੀ ਕਿਸਾਨ ਤੇ ਆਹ ਬਾਰਡਰ ਦੇਖ ਕੇ ਇੱਦਾਂ ਲੱਗਦਾ ਵੀ ਜਿਵੇਂ ਪਾਕਿਸਤਾਨ ਤੇ ਇੰਡੀਆ ਦਾ ਅੰਮ੍ਰਿਤਸਰ ਹੀ ਆ ਗਿਆ ਕਹਿੰਦਾ ਜਿਵੇਂ ਫੋਰਸ ਇਕੱਠੀ ਕਰੀ ਹੈ ਵਾਗਾ ਵੇਖਿਆ ਕਦੇ ਬਿਲਕੁਲ ਦੇਖਿਆ ਜੀ ਬਿਲਕੁਲ ਗਏ ਆ ਜੀ ਤੇ ਕੀ ਮਹਿਸੂਸ ਕੀਤਾ ਉਹੀ ਸੇਮ ਹੀ ਲੱਗ ਰਿਹਾ ਜੀ ਤਾਂ ਹੀ ਦੱਸ ਰਹੇ ਹਾਂਜੀ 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 ਦੇਖਿਆ ਜ਼ਰੂਰ ਕਿਵੇਂ ਲੱਗਾ ਇੱਥੇ ਇੱਥੇ ਆ ਕੇ ਬਹੁਤ ਅੱਛਾ ਲੱਗਿਆ ਅੱਛਾ ਲੱਗਿਆ ਇਹਦੇ ਪਾਸੇ ਕਿਸਾਨ ਆ ਤੇ ਉਧਰਲੇ ਪਾਸੇ ਦੇਸ਼ ਦਾ ਹੀ ਜਵਾਨ ਹੈ ਨਾ ਹਾਂ ਆਪਣੇ ਦੇਸ਼ ਆ ਜਿਹਦਾ ਵੀਰ ਨੇ ਕਿਹਾ ਨਾ ਹੈ ਤੇ ਆਪਣੇ ਦੇਸ਼ ਪਰ ਬਗਾਨਗੀ ਦਾ ਅਹਿਸਾਸ ਲੱਗਦਾ ਤੁਹਾਨੂੰ ਇਹ ਗਲਤ ਕਰ ਰਹੇ ਨੇ ਆਪਣੇ ਦੇਸ਼ ਨਾਲ ਸਾਨੂੰ ਇਦਾਂ ਕਰ ਰਹੇ ਨੇ ਅਲੱਗ ਕਰ ਰਹੇ ਨੇ ਇਹ ਸਾਰੀ ਪੁਣੇ ਵਾਲੀ ਗੱਲ ਆ ਜੀ ਦੇਖੋ ਪਾੜੇ ਪਾਉਂਦੇ ਨੇ ਆਪਣੇ ਤੇ ਹਰਿਆਣੇ ਨੂੰ ਆਪਣੇ ਪੰਜਾਬ ਨਾਲ ਲੜਾਈ ਜਾਂਦੇ ਨੇ ਇਹ ਸਾਰੇ ਮਤਲਬ ਪੋਲੀਟਿਸ਼ਨ ਸਾਰੀ ਸਮਾਂ ਸੀ ਨਾ ਇਹ ਸਾਰਾ ਪੰਜਾਬ ਇੱਕੋ ਹੀ ਸੀ ਇੱਕ ਵੱਡਾ ਪੰਜਾਬ ਸੀ ਜਿੱਥੇ ਖਾਲਸਾ ਰਾਜ ਹੁੰਦਾ ਸੀ ਤੇ ਉਸ ਰਾਜ ਦੀਆਂ ਜੇ ਬਾਤਾਂ ਪੈਂਦੀਆਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਅਜੇ ਯਾਦ ਕੀਤਾ ਜਾਂਦਾ ਤੇ ਉਸ ਰਾਜ ਦੇ ਵਿੱਚ ਬਰਤਾਨੀਆ ਹਕੂਮਤ ਵੀ ਕਾਬਜ ਨਹੀਂ ਹੋ ਸਕੀ ਪਹਿਲਾਂ ਉਹਨਾਂ ਪੂਰਾ ਭਾਰਤ ਨੂੰ ਕਬਜ਼ੇ 'ਤੇ ਲੈ ਲਿਆ ਸੀ ਤੇ ਬੜਾ ਲੰਬਾ ਸਮਾਂ ਬਾਅਦ ਦੇ ਵਿੱਚ ਜਦੋਂ ਸਾਡੇ ਡੋਗਰਿਆਂ ਨੇ
ਗਦਾਰੀਆਂ ਕੀਤੀਆਂ, ਜਿੱਦਾਂ ਅੱਜ ਵੀ ਕਈ ਡੋਗਰੇ ਹੁੰਦੇ ਹੀ ਆ ਵੈਸੇ, ਉਹਨਾਂ ਨੇ ਗਦਾਰੀਆਂ ਕੀਤੀਆਂ ਤੇ ਉਸ ਤੋਂ ਬਾਅਦ ਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹਥਿਆ ਸਕੇ ਸੀ, ਹੈਨਾ। ਨਹੀਂ ਤੇ ਅਫਗਾਨਿਸਤਾਨ ਵੱਡੀ ਫੌਜ ਅਜੇ ਤੱਕ ਬੈਠੀ ਰਹੀ ਅਮਰੀਕਾ ਦੀ, ਜਿਹਨੂੰ ਉਹ ਨਹੀਂ ਸੀ ਜਿੱਤ ਸਕੇ, ਉੱਥੇ ਸਾਡਾ ਰਾਜ ਰਿਹਾ ਕਿਤੇ। ਪਰ ਅੱਜ ਦੇ ਰਾਜ ਨੂੰ ਤੁਸੀਂ ਕਿਵੇਂ ਵੇਖਦੇ ਆ? ਅੱਜ ਜੋ ਵੀ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਆਪਣੇ ਦੇਸ਼ ਦੇ ਕਿਸਾਨਾਂ ਨਾਲ, ਕਿਵੇਂ ਵੇਖਦੇ ਤੁਸੀਂ? ਇਹ ਗਲਤ ਕੀਤਾ ਜਾ ਰਿਹਾ, ਜੋ ਵੀ ਕੀਤਾ ਜਾ ਰਿਹਾ ਗਲਤ ਕੀਤਾ, ਇਹ ਸਾਨੂੰ ਅੱਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਤਾਂ ਇਹੀ ਕਹਿੰਦਾ ਬਈ, ਇਹ ਕਿਤੇ ਨਾ ਕਿਤੇ ਆਪਣੇ ਲੋਕਾਂ ਦੀ ਗਲਤੀ ਆ, ਸਾਡੇ ਲੋਕ ਜਾਗਰੂਕ ਨਹੀਂ ਹੈਗੇ। ਸਾਡੀ ਆਪਣੀ ਕੌਮ ਵਾਲੇ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ। ਹੁਣ 2.5 ਸਾਲ ਹੋ ਗਏ ਆਪਣੇ, ਕਿੰਨਾ ਵਧੀਆ ਉੱਥੇ ਧਰਨਾ ਚੱਲਿਆ, ਧਰਨਾ ਪ੍ਰਦਰਸ਼ਨ ਕਿੰਨਾ ਸ਼ਾਂਤੀਮਈ ਚੱਲਿਆ, ਅਤੇ ਉੱਥੇ ਤੋਂ ਇਹਨਾਂ ਨੇ ਪੂਰੀ ਸਾਨੂੰ ਸਹਿਮਤ ਹੋ ਕੇ ਉੱਥੇ ਉਠਵਾਇਆ। ਉਮੀਦ ਸੀ ਅਤੇ ਇੱਕ ਪੀਕ 'ਤੇ ਸੀ, ਜਿਹਨੂੰ ਕਹਿ ਸਕਦੇ ਹੈ ਨਾ, ਪੀਕ 'ਤੇ ਸੀ ਜਦੋਂ ਕਹਿੰਦੇ ਆ ਜਾਓ ਜੀ ਵਾਪਸੀ ਕਰ ਲਈ। ਸਰਕਾਰੀਆਂ ਬਸ ਜੋ ਸਰਕਾਰਾਂ ਨੇ, ਜੋ ਏਜੰਟਾਂ ਨੇ, ਏਜੰਸੀਆਂ ਨੇ, ਇਹ ਸਾਰਾ ਕੁਛ ਵਿੱਚ ਮਿਲ ਕੇ ਹੀ ਚੱਲਿਆ ਜੀ। ਇਹ ਉੱਥੇ ਤੋਂ ਉਠਵਾਏ ਗਏ, ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਝੂਠਾ ਹੀ ਮਤਲਬ ਇਕਰਾਰ ਕੀਤਾ ਜਾਂਦਾ ਇੱਕ ਤਰ੍ਹਾਂ ਤੋਂ ਬੋਲਿਆ ਜਾਵੇ ਜੇ। ਅਤੇ ਹੁਣ ਦੇਖੋ, ਅਸੀਂ ਉਸ ਟਾਈਮ ਜਦੋਂ ਦੀ ਗੱਲ ਕਰ ਰਹੇ ਹਾਂ ਬਈ 2.5 ਸਾਲ ਪਹਿਲਾਂ, ਉਸ ਟਾਈਮ ਤੋਂ ਅਸੀਂ ਨੇ ਜੀਓ ਰਿਲਾਇੰਸ ਦੇ ਖਿਲਾਫ ਹੋਏ, ਅਤੇ ਸਾਡੇ ਲੋਕ ਉੱਥੇ ਤੋਂ ਆਉਣ ਤੋਂ ਬਾਅਦ ਫਿਰ ਭੁੱਲ ਗਏ। ਇਹਨਾਂ ਨੂੰ ਇੰਟਰਨੈਟ ਜ਼ਰੂਰਤ ਹੈ ਜੀ, ਇੰਟਰਨੈਟ ਬਹੁਤ ਜ਼ਰੂਰੀ ਆ, ਅਤੇ ਸਾਡੇ ਨੂੰ ਕਿਸਾਨੀ ਕਸੂਨੀ ਜਾਂ ਕੌਮੀ, ਉਹ ਮਹਾਰਾਜਾ ਰਣਜੀਤ ਸਿੰਘ ਜੀ ਤਾਂ ਬਹੁਤ ਬੜੀ ਹਸਤੀ ਨੇ, ਉਹ ਤਾਂ ਅੰਗਰੇਜ਼ ਮੰਨਦੇ ਨੇ, ਵਰਲਡ ਵਾਈਡ 'ਚ ਮੰਨਦੇ ਆ, ਪਰ ਸਾਡੇ ਲੋਕ ਨਹੀਂ ਮੰਨਦੇ। ਧੰਨਵਾਦ ਵੀਰਿਓ। ਹਾਂ ਬਿਲਕੁਲ ਵੀਰ ਨੇ ਇੱਕ ਗੱਲ ਕੀਤੀ ਹੈ ਕਿ ਜੇ ਕਿਤੇ ਥੋੜ੍ਹਾ ਕੁ ਸਮਾਂ ਹੋਰ ਉੱਥੇ ਬੈਠ ਜਾਂਦਾ, ਜਦੋਂ ਪੀਕ 'ਤੇ ਸੀ, ਜਦੋਂ ਅੰਦੋਲਨ ਲੱਗਦਾ ਸੀ, ਹੁਣ ਪੀਕ 'ਤੇ ਆ ਅਤੇ ਸਾਰੀਆਂ ਮੰਗਾਂ ਮੰਨੀ ਜਾਣ, ਉਦੋਂ ਆਉਣਾ ਕਿਤੇ ਨਾ ਕਿਤੇ ਗਲਤੀਆਂ ਸੀ, ਪਰ ਉਹਨਾਂ ਗਲਤੀਆਂ ਦਾ ਖਮਿਆਜ਼ਾ ਕਹਿੰਦੇ ਹੁਣ ਵੀ ਸੜਕਾਂ 'ਤੇ ਬੈਠੇ ਹਾਂ, ਉਹਨਾਂ ਗਲਤੀਆਂ ਦਾ ਖਮਿਆਜ਼ਾ ਭੁਗਤ ਰਹੇ ਹਾਂ। ਸ਼ੰਭੂ ਬਾਰਡਰ 'ਤੇ ਹਾਂ, ਸ਼ੰਭੂ ਦੀਆਂ ਤਸਵੀਰਾਂ ਅਤੇ ਖਨੌਰੀ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।